हेलो हेलो वाहिगुरु जी का खालसा वाहिगुरु जी की फतेह। लख खुशियां पातशाहियां जे सतगुर नदर करे। छेवां शानदार कबड्डी कप परमात्मा दी मेहर नाल शुरू होण जा रहा है। उस अकाल पुरख की कृपा नाल पहला मैच आरंभ करन जा रहे हैं। सो मैं मेहेड़ू ते मालड़ी दोनों टीमों नूं बेनती करदा हां छेती तो छेती तैयार होके ग्राउंड विच पहुंच जाण। मालड़ी वर्सज मेहेड़ू 70 किलो, मालड़ी वर्सज मेहेड़ू छेती तो छेती दोए टीमां तैयार होके ग्राउंड विच पहुंचण दी कृपालता करन। वाहिगुरु जी का खालसा वाहिगुरु जी की फतेह। मैं सारे प्रबंधक कमेटी के वीरां नूं बेनती करदा हां कि वह सारे जने ग्राउंड विच आ जाण तां कि आपां उद्घाटनी मैच नूं शुरुआत दे सकीए। मैं प्रबंधक कमेटी के मैंबरां नूं बेनती करदा हां कि सारे मैंबर ग्राउंड विच आ जाण। प्लीज़ बेनती कबूल करनी। दोनों टीमों नूं बेनती करदे हां भई छेती तो छेती ग्राउंड विच तैयार होके आ जाण। मेहेड़ू वर्सिज मालड़ी जिथे भी प्रबंधक वीर मेरी आवाज सुनदे होण छेती तो छेती ग्राउंड विच। मैं बब्बू वीर दा ग्राउंड विच आउण ते बहुत बहुत धन्नवाद करदा हां ते उहनां नूं जी आया आखदा हां। सारे प्रबंधक वीरां नूं बेनती आ अरदास होण लगी है सो छेती तो छेती ग्राउंड विच पहुंचण दी कृपालता करो। मालड़ी ते मेहेड़ू दीआं दोनों टीमां छेती तो छेती ग्राउंड विच आ जाण। दोए कर जोड़ करूं अरदास तुझ पावे ते आने रास। तीने ताप निवारण हारा दुख हंता सुख रास तांको विघन न को लागे। जानकी प्रभु आगे अरदास आपे हर एक रंग है आपे बहु रंगी जोत पावे नानका। साई गल चंगी एक ओंकार वाहिगुरु जी की फतेह। वार श्री भगवती जी पातशाही दसवीं प्रथम भगवती सिमर कै गुरु नानक लई ध्याए। फिर अंगद गुर ते अमरदास रामदास हुई सहाय अर्जन हर गोविंद नूं सिमरो श्री हर राय श्री हर कृष्ण ध्याई है। जिस जिठे सब दुख जाए ते बहादुर सिमरिया घर नौ निधि आवै ताए सब थई होई जी सहाय। दसवें पातशाह गुरु गोबिंद सिंह जी महाराज कलगीधर पंथ दे बानी सरबंश दानी सब थई होई जी सहाय सब थई होई जी सहाय। दसां पातशाही दी आत्मक जोत हाजरा हजूर यारा जहूर सर्व कला भरपूर बाणी के बोहित नाम के जहाज। धन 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 गुरु ग्रंथ साहिब जी दे पाठ दर्शन दार दा
ध्यान करके बोलो जी श्री वाहे गुरु वाहे गुरु वाहे गुरु। पंज प्यारे चार साहबजादे चाली मुक्ते हठियां जपियां तपियां जिन्हां नाम जपिया वंड के छकिया देख चलाई तेग वाही आप जी दे भाणी नूं मिठा मिठा करके मनिया तेरा किया मीठा लागे हरनाम पदार्थ नानक मांगे खड़े मथे शहीदियां पाई असह ते कह कर सहार दे शहीद हो गए तिना शहीदां मरीदां सिंघां सिंघणियां दी पवित्र कमाई दा ध्यान धरके बोलो जी श्री वाहेगुरु वाहेगुरु। पंजां तख्तां सरबत गुरुद्वारियां दा ध्यान धरके बोलो जी श्री वाहेगुरु वाहेगुरु। प्रथमें सरबत खालसा जी की अरदास है सरबत खालसे नूं वाहेगुरु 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 चेते आवे चेते आवण का सदका सर्व सुख होवे जहां जहां खालसा जी साहिब तहां तहां रछिया रहत देख देख फतेह बिरध की पैज पंथ की जीत श्री साहब जी सहाय खालसा जी के बोल बाले बोलो जी श्री वाहिगुरु वाहिगुरु जी। बख्शो जी गुरसिखा नूं सिखी दान केस दान विवेक दान रहत दान दाना सिर दान नाम दान अमृतसर साहेब जी दे दर्शन इशनान चौंकियां झंडे बुंगे जुगो जुग अटल धर्म जयकारा खालसा जी के बोल बाले बोलो जी श्री वाहिगुरु वाहिगुरु जी। गुरसिखा दा मन नीवा मत उची मत पत दा राखा सतगुरु आप हे अकाल पुरख अपने पंथ दे सदा सहाय दतार जीओ गुरुद्वारा श्री ननकाणा साहिब ते होर गुरु धाम जिन्हां नूं पंथ तों विछोड़िया गया खुले दर्शन दारे सेवा संभाल दा दान अपने प्यारे खालसा जी नूं बख्शिश करो जी। हे नमाणियां दे मन सतगुरु नताणियां दे तान सतगुरु ना उटियां दी ओट सतगुरु धन धन गुरु नानक पातशाह जीओ धन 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 गुरु ग्रंथ साहिब जी महाराज आप जी नूं हाजर नाजर समझ के सतगुरु जी जागत जोत सर्व शक्तिमान सतगुरु जी तेरे पवित्र पावन चरणा विच अरदास बेनती कीती जांदी है प्रवान करो जी। श्लोक महला दूजा आपे जाने करे आप आपे आने रास तिसे अगे नानका खले कीचै अरदास प्रभ पास जन की अरदास तू सच्चा साई तू रखवाला सदा सदा हौं तुद ध्याई सुखदाता पै भंजनो तिसे आगे कर अरदास मेर करे जिस मेहरबान ता कार्य आवै रा सतगुरु सच्चे पातशाह जीओ। श्री गुरु नानक देव जी सपुरस कटकडब कबड्डी सतगुरु सच्चे पातशाह जीओ छेवां शानदार सतगुरु सच्चे पातशाह आप जी दा ओट आसरा लै के आप जी दी शरण लै के सच्चे पातशाह जी आप जी दे चरणां विच बेनती कर रहे हां आप कृपा करो आग्या बख्शिश करो सतगुरु सच्चे पातशाह जी छेवां शानदार कबड्डी कप शुरू आप कीता जावे सतगुरु सच्चे पातशाह जी सिर ते बेर भरे हाथ रखना खिडारियां नूं खेडण दा मन चाओ प्यार बख्शिश करना सतगुरु सच्चे पातशाह अपना मेहर भरिया सिर ते जो खिडारियां दे सिर ते मेहर भरिया हाथ रख के चढ़दी कला बख्शिश करनी इस वेले जी की अरदास आप जी दे चरणा कमला पास सतगुरु जी आप जी दी आग्या होवे सतगुरु जी जो आरंभ कीते जान सुख होवे नाम चेते आवे नानक नाम चढ़दी कला तेरे भाणी सुरबत दा भला बोले सुनिहाल सत श्री अकाल वाहे गुरु जी का खालसा वाहे गुरु जी की फतेह। हेलो बेनती करते हैं महेड़ू वर्स मालड़ी दियां दोनों टीमां ग्राउंड विच आ जाण महेड़ू वर्स मालड़ी मालड़ी वर्सेस महेड़ू
ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗਰਾਊਂਡ ਵਿੱਚ ਆ ਜਾਣ। ਮਾਲੜੀ ਵਰਸਸ ਮਹੇੜੂ, ਦੋਨਾਂ ਟੀਮਾਂ ਨੂੰ 5 ਮਿੰਟ ਦਾ ਟਾਈਮ ਦਿੱਤਾ ਜਾਂਦਾ ਆ, ਨਹੀਂ ਤਾਂ ਉਸ ਤੋਂ ਅਗਲੀਆਂ ਟੀਮਾਂ ਗਰਾਊਂਡ ਵਿੱਚ ਪਹੁੰਚ ਜਾਣਗੀਆਂ। ਸੋ 5 ਮਿੰਟਾਂ ਦੇ ਵਿੱਚ ਵਿੱਚ ਮਹੇੜੂ ਵਰਸਸ ਮਾਲੜੀ ਦੋਏ ਟੀਮਾਂ ਗਰਾਊਂਡ 'ਚ ਪਹੁੰਚ ਜਾਣ। ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਨਕੋਦਰ ਵੱਲੋਂ 6ਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸੋ ਮੈਂ ਸਾਰੇ ਪ੍ਰਬੰਧਕ ਵੀਰਾਂ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਪਾਂ ਇਹ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਧੰਨਵਾਦ ਕਰਦਾ ਹਾਂ ਸਰਦਾਰ ਸੁਖਵਿੰਦਰ ਸਿੰਘ ਜੀ ਤੂਰ USA ਵਾਲਿਆਂ ਦਾ, ਜਿਨ੍ਹਾਂ ਵੱਲੋਂ ਇਹ ਪਹਿਲਾ 1,00,000 ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। ਸਰਦਾਰ ਕਮਲਪ੍ਰੀਤ ਸਿੰਘ ਜੀ ਪੁਰੇਵਾਲ ਕਨੇਡਾ ਵਾਲਿਆਂ ਵੱਲੋਂ 75,000 ਦਾ ਦੂਸਰਾ ਇਨਾਮ ਦਿੱਤਾ ਜਾ ਰਿਹਾ ਆ। ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਸਰਦਾਰ ਜਸਵੀਰ ਸਿੰਘ ਜੀ ਉੱਪਰ ਕਲੱਬ ਦੇ ਜੋ ਸਰਪ੍ਰਸਤ ਹਨ, ਸਰਦਾਰ ਜਸਵੀਰ ਸਿੰਘ ਜੀ ਸੰਧੂ ਕਲੱਬ ਚੇਅਰਮੈਨ, ਸਰਦਾਰ ਕਮਲਪ੍ਰੀਤ ਸਿੰਘ ਜੀ ਪੁਰੇਵਾਲ ਕੈਨੇਡਾ ਵਾਲੇ ਵਾਈਸ ਚੇਅਰਮੈਨ, ਸਰਦਾਰ ਮਨਦੀਪ ਸਿੰਘ ਜੀ ਸੰਧੂ ਸੀਨੀਅਰ ਵਾਈਸ ਪ੍ਰਧਾਨ, ਸਰਦਾਰ ਪਿੰਦਾ ਸੰਘੇੜਾ ਵਾਈਸ ਪ੍ਰਧਾਨ, ਸਰਦਾਰ ਹਰਪ੍ਰੀਤ ਸਿੰਘ ਹੈਪੀ ਕਲੱਬ ਦੇ ਜਨਰਲ ਸਕੱਤਰ, ਸਰਦਾਰ ਹਰਜੀਤ ਸਿੰਘ ਜੀ ਔਲਖ ਵਾਈਸ ਜਨਰਲ ਸਕੱਤਰ, ਵਿੱਕੀ ਕੌੜਾ ਕਲੱਬ ਦੇ ਖਜ਼ਾਨਚੀ ਹਨ, ਨੌਰਥ ਕਬੱਡੀ ਫੈਡਰੇਸ਼ਨ ਦੀਆਂ ਜਿੰਨੀਆਂ ਵੀ ਅਕੈਡਮੀਆਂ ਕਬੱਡੀ ਟੀਮਾਂ ਪਹੁੰਚੀਆਂ ਹਨ, ਉਸ ਸਟੇਜ 'ਤੇ ਆ ਕੇ ਸੰਪਰਕ ਕਰਨ ਪਿੰਦਰ ਪੰਡੋਰੀ ਨਾਲ। ਮੈਂ ਬੇਨਤੀ ਕਰਦਾ ਹਾਂ ਨੌਰਦਰਨ ਫੈਡਰੇਸ਼ਨ ਆਫ ਇੰਡੀਆ ਦੇ ਕਬੱਡੀ ਅਕੈਡਮੀ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਪਹੁੰਚ ਚੁੱਕੀਆਂ ਹਨ, ਉਸ ਸਟੇਜ 'ਤੇ ਆ ਕੇ ਸੰਪਰਕ ਕਰਨ ਤਾਂ ਕਿ ਟਾਈਆਂ ਪਾਈਆਂ ਜਾ ਸਕਣ। ਦੁਬਾਰਾ ਬੇਨਤੀ ਕਰਦੇ ਹਾਂ ਮਹੇੜੂ ਵਰਸਸ ਮਾਲੜੀ ਦੋਨਾਂ ਟੀਮਾਂ ਨੂੰ ਛੇਤੀ ਤੋਂ ਛੇਤੀ ਗਰਾਊਂਡ ਵਿੱਚ ਆਉਣ, ਉਹਨਾਂ ਦਾ ਮੈਚ ਕਰਵਾਇਆ ਜਾ ਸਕੇ। ਬੜਾ ਧੰਨਵਾਦ ਕੀਤਾ ਜਾਂਦਾ ਹੈ ਸਰਦਾਰ ਮਨਜੀਤ ਸਿੰਘ ਜੀ ਸੰਧੂ ਜੋ ਕਲੱਬ ਪ੍ਰਧਾਨ ਹਨ, ਉਹਨਾਂ ਦਾ, ਸਰਦਾਰ ਮਨਜੀਤ ਸਿੰਘ ਜੀ ਸੰਧੂ।
पूरी प्रबंधक कमेटी वालों सरदार बरिंदर सिंह जी खहरा, सरदार मनजिंदर सिंह जी संधु साहब, सरदार अजमेर सिंह जी खालसा, सरदार हरदेव सिंह जी लाडी, सारे पलवंते सदना का तह दिलों धन्यवाद किया जाता है। प्रिंसीपल सरदार जसपाल सिंह जी का पूरी प्रबंधक कमेटी वालों धन्यवाद किया जाता है। सो मैं धन्यवाद करता हाँ सरदार गुरचरण सिंह जी संधु मीत प्रधान गुरु नानक नैशनल कॉलेज कमेटी। मैं दोबारा फिर धन्यवाद करता हाँ सरदार बरिंदर सिंह जी खहरा जनरल सकत्तर गुरु नानक नैशनल कॉलेज कमेटी, सरदार मनजिंदर सिंह जी संधु साहब, सरदार अजमेर सिंह जी खालसा, सरदार प्रदुमन सिंह जी संघेड़ा, सरदार संतोख सिंह जी उपल कनेडा वाले। धन्यवाद किया जाता है सरदार सुरजन सिंह जी चट्ठा साहब दा जी पूरी प्रबंधक कमेटी वालों जो साडे दरमियान पहुंचे हुए हैं उन्हों का बहुत बहुत धन्यवाद। उन्होंने इत्थे आने ते जी आया आखते हाँ। धन्यवाद करते हैं सरदार गुरविंदर सिंह जी सोही साहब का। सो मैं बेनती करता हाँ सरदार मनजीत सिंह जी संधु जो क्लब प्रधान हैं उन्होंने भी धन्यवाद करते हैं। सरदार बलवंत सिंह जी कैले क्लब खजानची, सरदार हरजीत सिंह जी संधु प्रेस सकत्तर, सरदार जतेंद्र सिंह जी संधु सलाहकार, सरदार सुखविंदर सिंह जी बिला संधु, सरदार सुखविंदर सिंह जी सोढ़ी तखर, सरदार जगजीत सिंह जी संधु, सरदार सुखदेव सिंह जी संधु हालैंड वाले, सरदार जोगिंदर सिंह जी कुलार यूके वाले, सरदार सतेंद्र सिंह जी भाटिया साहब, मनदीप सिंह जी गुराया। सो इन सारे प्रबंधक वीरां दी मेहनत दे सदका अज आपां इस टूरनामेंट विच शमूलियत कीती है। सो बेनती करदा आ दोनों कबड्डी टीमां नूं भई ज्यादा टाइम ला चुके आ भी छेती तो छेती ग्राउंड विच पहुंचण। दोनों टीमां महेड़ू वर्सस मालड़ी ग्राउंड विच पहुंचण छेती तो छेती। रेफरी साहबान उन्हां दा इंतजार कर रहे आ। साडे वड्डे वीर बिट्टू भाजी भी इत्थे पहुंचे हैं। उन्होंने इत्थे पहुंचण ते असीं उन्हां दा बहुत बहुत धन्नवाद करते हाँ ते उन्हां नूं जी आया आखते हाँ। मेरे वड्डे वीर बिट्टू जी इत्थे पहुंचे आ, असीं उन्हां दा बहुत बहुत धन्नवाद करते हाँ ते जी आया आखते हाँ। सरदार हरजिंदर सिंह जी सोही शेरपुर तो साडे दरमियान पहुंचे आ, असीं उन्हां दा इत्थे पहुंचण ते बहुत बहुत धन्नवाद करते हाँ ते उन्हां नूं जी आया आखते हाँ। सरदार मनजिंदर सिंह जी सोही साहब हेलो। सरदार कुलविंदर सिंह जी गैल कनेडा वालों
ਕਲੱਬ ਵਾਸਤੇ 11,000 ਰੁਪਏ ਆਏ ਹਨ। ਸਰਦਾਰ ਗੁਰਵਿੰਦਰ ਸਿੰਘ ਜੀ ਗਿੱਲ ਕੈਨੇਡਾ ਵਾਲਿਆਂ ਵੱਲੋਂ ਕਲੱਬ ਵਾਸਤੇ 11,000 ਰੁਪਏ ਆਏ ਹਨ, ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਗੁਰਵਿੰਦਰ ਸਿੰਘ ਜੀ ਗਿੱਲ ਕੈਨੇਡਾ ਤੋਂ ਹਾਂਜੀ
ਮਹਿੜੂ ਦੀ ਟੀਮ ਨੂੰ ਬੇਨਤੀ ਕਰਦੇ ਹਾਂ ਕਿ ਵੀ ਗਰਾਊਂਡ ਵਿੱਚ ਪਹੁੰਚਣ। ਦੂਸਰੀ ਟੀਮ ਗਰਾਊਂਡ ਵਿੱਚ ਪਹੁੰਚ ਚੁੱਕੀ ਆ। ਮਹਿੜੂ ਵਾਲੀ ਟੀਮ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਗਰਾਊਂਡ ਵਿੱਚ ਪਹੁੰਚਣ। ਮਹਿੜੂ ਦੀ ਟੀਮ ਛੇਤੀ ਤੋਂ ਛੇਤੀ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ। Hello. ਸਤਿਗੁਰ ਨਾਨਕ ਪ੍ਰਗਟਿਓ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁੱਕੈ ਮਰਗਾਵੜੀ ਪੰਨੀ ਜਾਏ ਨਾ ਤੀਰ ਧਰੋਹਾ, ਜਿੱਥੇ ਬਾਬੇ ਪੈਰ ਧਰੈ ਸੋ ਥਾ ਪੂਜਾ ਆਸਣ ਥਾ ਪਣਸੋਆ। ਪ੍ਰਣਾਮ ਹੈ ਗੁਰੂਆਂ ਦੀ ਧਰਤੀ ਨੂੰ, ਸੂਰਮੇ ਯੋਧਿਆਂ ਦੀ ਧਰਤੀ ਨੂੰ, ਰੰਗਲੇ ਪੰਜਾਬ ਦੀ ਧਰਤੀ ਨੂੰ, ਜਿੱਥੇ ਸੂਰਬੀਰ ਯੋਧੇ ਪੈਦਾ ਹੋਏ, ਆਜ਼ਾਦੀ ਦੇ ਕਲਾਟੀਏ ਪੈਦਾ ਹੋਏ, ਮੱਲ ਪੈਦਾ ਹੋਏ। ਪ੍ਰਣਾਮ ਹੈ ਰੰਗਲੇ ਪੰਜਾਬ ਦੀ ਧਰਤੀ ਨੂੰ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦਰਸ਼ਕ ਵੀਰ ਕਬੱਡੀ ਦੇ ਦੀਵਾਨੇ ਪੁੱਜੇ ਹੈ ਇਸ 6ਵੇਂ ਕਬੱਡੀ ਕੱਪ ਨੂੰ ਦੇਖਣ ਵਾਸਤੇ। ਸਾਰੇ ਹੀ ਕਬੱਡੀ ਦੇ ਦੀਵਾਨਿਆਂ ਦਾ ਇੱਥੇ ਪਹੁੰਚਣ ਤੇ ਮੈਂ ਨਿੱਘਾ ਸਵਾਗਤ ਕਰਦਾ। 6ਵਾਂ ਕਬੱਡੀ ਕੱਪ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਹੋਇਆ ਕਲੱਬ ਦਾ ਨਾਮ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਨਕੋਦਰ ਦੇ ਸਮੂਹ ਸਾਰੇ ਵੀਰਾਂ ਦੇ ਵੱਲੋਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਆਪਣੇ ਵੱਡੇ ਸਹਿਯੋਗ ਦੇ ਕੇ ਹਰ ਸਾਲ ਇਹ ਖੇਡ ਮੇਲਾ ਨੇਪਰੇ ਚਾੜਿਆ ਜਾਂਦਾ ਹੈ। ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜੋ ਵੀਰਵਾਰ ਵਿਦੇਸ਼ਾਂ ਦੇ ਵਿੱਚ ਵੱਸਦੇ ਹੈ, ਵੱਡੇ ਯੋਗਦਾਨ ਹੁੰਦੇ ਇਸ ਖੇਡ ਮੇਲੇ ਵਾਸਤੇ ਹਰ ਸਾਲ ਹੀ। ਸਮੂਹ ਸਾਰੇ ਹੀ ਨਗਰ ਨਿਵਾਸੀ ਸਾਰੇ ਹੀ ਨਗਰ ਦਾ ਵੱਡਾ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਕਬੱਡੀ ਦੇ ਪ੍ਰੇਮੀ ਪੁੱਜੇ ਹੈ, ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੁਖਵਿੰਦਰ ਸਿੰਘ ਜੀ ਤੂਰ ਸਾਡੇ ਵੀਰ USA ਵਾਲੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾ ਪ੍ਰਾਈਜ਼ ਉਹਨਾਂ ਵੱਲੋਂ ਦਿੱਤਾ ਜਾਣਾ ਹੈ, ਸੋ ਬਹੁਤ ਬਹੁਤ ਧੰਨਵਾਦ ਹੈ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ ਸੁਰਜਨ ਸਿੰਘ ਜੀ ਚੱਟਾ ਸਾਹਿਬ, ਜਿਨ੍ਹਾਂ ਦੇ ਬੈਨਰ ਹੇਠ ਅੱਜ ਦਾ ਜੋ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਜਿੰਨੇ ਵੀ ਅਹੁਦੇਦਾਰ ਪੁੱਜੇ ਹੈ, ਐਕਟਿਵ ਪ੍ਰਧਾਨ ਬਲਵੀਰ ਸਿੰਘ ਬਿੱਟੂ ਜਸਪਾਲ ਬਾਂਗਰ ਸਾਡੇ ਵੀਰ ਦਾ ਵੀ ਧੰਨਵਾਦ ਹੈ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਅੱਜ ਦਰਸ਼ਕ ਵੀਰੋ 8 ਕਲੱਬਾਂ ਦੇ ਤਕੜੇ ਮੁਕਾਬਲੇ ਹੋਣੇ ਹੈ, ਜਿਹਦੇ ਵਿੱਚ ਦੁਨੀਆਂ ਦੇ ਤਰੰਦਰ ਖਿਡਾਰੀ ਪੁੱਜ ਰਹੇ ਹੈ।
ਜਿਨ੍ਹਾਂ ਖਿਡਾਰੀਆਂ ਨੂੰ ਤੁਸੀਂ ਵੇਵ ਵਰਲਡ ਕਬੱਡੀ ਲੀਗ ਦੇ ਵਿੱਚ ਖੇਡਦੇ ਦੇਖਿਆ ਹੈ ਜਾਂ ਪਰਲ ਵਰਲਡ ਕਬੱਡੀ ਕੱਪ ਦੇ ਵਿੱਚ ਪੀਟੀਸੀ ਚੈਨਲ ਤੇ ਲਾਈਵ ਕਬੱਡੀ ਪਾਉਂਦੇ ਦੇਖਿਆ ਹੈ ਉਹ ਸਾਰੇ ਖਿਡਾਰੀ ਅੱਜ ਪੁੱਜ ਰਹੇ ਹੈ ਦੁਨੀਆਂ ਦੇ ਸਟਾਰ ਖਿਡਾਰੀਆਂ ਦੇ ਨਾਲ ਲੈਸ ਟੀਮਾਂ ਸਾਡੇ ਦਰਮਿਆਨ ਪੁੱਜ ਚੁੱਕੀਆਂ ਹੈ ਲਓ ਪਹਿਲਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜੋ ਮਾਲਦੀ ਸਾਹਿਬ ਅਤੇ ਮਹਿੜੂ ਦੀਆਂ ਟੀਮਾਂ ਦਾ ਮੇਰੇ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ ਸਰਦਾਰ ਹਰਦਿਆਲ ਸਿੰਘ ਜੀ ਤੂਰ ਧੰਨਵਾਦ ਹੈ ਜਿਨ੍ਹਾਂ ਦੇ ਵੱਡੇ ਯੋਗਦਾਨ ਨੇ ਇਸ ਖੇਡ ਮੇਲੇ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਜੀ ਕਮਲਪ੍ਰੀਤ ਸਿੰਘ ਗਰੇਵਾਲ ਕੈਨੇਡਾ ਸਾਡੇ ਵੀਰ ਵੱਲੋਂ ਦੂਜਾ ਜੋ ਪ੍ਰਾਈਜ਼ ਆ ਅੱਜ ਦੇ ਕਬੱਡੀ ਕੱਪ ਦਾ ਸਾਡੇ ਵੀਰ ਵੱਲੋਂ ਦਿੱਤਾ ਜਾਣਾ ਹੈ ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਦਾ ਜਸਵੀਰ ਸਿੰਘ ਜੀ ਉੱਪਰ ਜੋ ਇਸ ਕਲੱਬ ਦੇ ਸਰਪ੍ਰਸਤ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਮਨਜੀਤ ਸਿੰਘ ਜੀ ਜੋ ਕਲੱਬ ਪ੍ਰਧਾਨ ਨੇ ਅੱਜ ਵਧਾਈ ਦੇ ਪਾਤਰ ਹੈ ਸਮੂਹ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਲਓ ਇੱਕ ਸਾਈਡ ਮਾਲੜੀ ਸਾਹਿਬ ਦੀ ਟੀਮ ਮੇਰੇ ਸੱਜੇ ਹੱਥ ਹੈ ਦਰਸ਼ਕ ਵੀਰੋ ਮੇਰੇ ਖੱਬੇ ਹੱਥ ਮਹਿੜੂ ਦੀ ਟੀਮ ਹੈ ਜਿੱਦਾਂ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਹੋ ਇੱਕ ਵਾਰ ਖਿੱਚ ਕੇ ਤਾੜੀ ਮਾਰੋ ਪਹਿਲਾ ਮੁਕਾਬਲਾ ਇਸ ਕਬੱਡੀ ਕੱਪ ਦਾ ਆਰੰਭ ਹੋਣ ਜਾ ਰਿਹਾ ਹੈ ਸ਼ੁਰੂ ਹੋਣ ਜਾ ਰਿਹਾ ਹੈ ਅੱਜ ਦਾ ਜੋ ਪਹਿਲਾ ਮੁਕਾਬਲਾ ਹੈ ਲਓ ਪਹਿਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੈਂ ਵੇਖਦਾ ਹਾਂ ਲਓ ਇਸ ਵੇਲੇ ਪਹਿਲੀ ਕਬੱਡੀ ਲਾਲੇ ਨੇ ਪਾਈ ਹੈ ਮਾਲੜੀ ਸਾਹਿਬ ਦੀ ਟੀਮ ਦਾ ਇਹ ਖਿਡਾਰੀ ਹੈ ਜੋ ਇਸ ਵੇਲੇ ਖੇਡ ਮੈਦਾਨ ਵਿੱਚ ਪਹਿਲਾ ਮੁਕਾਬਲਾ ਦਰਸ਼ਕ ਵੀਰੋ ਛੇਵੇਂ ਕਬੱਡੀ ਕੱਪ ਦਾ ਜੋ ਪਹਿਲਾ ਮੈਚ ਜੋ ਕਬੱਡੀ ਕੱਪ ਦਾ ਜੋ ਪਹਿਲਾ ਮੈਚ ਆ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਜੋ ਇਹ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦੋਨੋਂ ਟੀਮਾਂ ਦਾ ਇਹ ਪਹਿਲਾ ਮੈਚ ਹੋਣਾ ਹੈ ਬੇਨਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਠੀਕ ਹੈ ਜੀ ਇਹਨਾਂ ਨੂੰ ਬੇਨਤੀ ਹੈ ਆ ਜੋ ਮੈਚ ਇਸ ਮੈਚ ਦੇ ਚਲਦੇ ਤੱਕ ਹੀ ਖਤਮ ਹੋਣ ਤੋਂ ਪਹਿਲੇ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਜੋ ਦੂਸਰਾ ਮੈਚ ਹੋਣਾ ਡੀਏਵੀ ਕਬੱਡੀ ਕਲੱਬ ਜਲੰਧਰ ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਜੋ ਤੀਜਾ ਮੈਚ ਹੋਣਾ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਜਥੇਦਾਰ ਹਨੂਮਾਨ ਕਬੱਡੀ ਕਲੱਬ ਮੋਹਾਲੀ ਜੋ ਚੌਥਾ ਮੈਚ ਹੋਣਾ ਚਮਕੌਰ ਸਾਹਿਬ ਮੀਰੀ ਪੀਰੀ ਕਬੱਡੀ ਕਲੱਬ ਜਲੰਧਰ ਇਹ ਟੀਮਾਂ ਨੋਟ ਕਰ ਲੈਣ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਬਾਬੂ ਔਲਕ ਨੂੰ ਬੇਨਤੀ ਹੈ ਵੀ ਆਪਣੀ ਟੀਮ ਨੂੰ ਜਲਦੀ ਤਿਆਰ ਕਰ ਲੈ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਜੋ ਬਾਬੂ ਔਲਕ ਦੀ ਟੀਮ ਹੈ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਜਿੰਨੇ ਵੀ ਅਹੁਦੇਦਾਰ ਪੁੱਜੇ ਹੈ ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ ਪ੍ਰਧਾਨ ਨੇ ਜੀ ਆਇਆਂ ਨੂੰ ਵੈਲਕਮ ਐਕਟਿਵ ਪ੍ਰਧਾਨ ਬਲਵੀਰ ਸਿੰਘ ਜੀ ਸਾਡਾ ਵੀਰ ਬਿੱਟੂ ਜਸਪਾਲ ਬਾਂਗਰ ਉਹ ਵੀ ਪੁੱਜਿਆ ਹੋਇਆ ਕੋਚ ਕੁਲਵੀਰ ਸਿੰਘ ਜੀ ਪੁੱਜੇ ਹੈ ਬਹੁਤ ਬਹੁਤ ਧੰਨਵਾਦ ਹੈ ਕੋਚ ਸੁਖੀ ਬਰਾੜ ਜੀ ਵੀ ਪੁੱਜ ਗਏ ਹੈ ਉਹਨਾਂ ਦਾ ਵੀ ਧੰਨਵਾਦ ਹੈ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਅਹੁਦੇਦਾਰ ਪੁੱਜੇ ਹੈ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਸਾਰਿਆਂ ਦਾ ਧੰਨਵਾਦ ਹੈ ਬਾਬੂ ਔਲਕ ਨੂੰ ਬੇਨਤੀ ਹੈ ਆਪਣੀ ਟੀਮ ਨੂੰ ਤਿਆਰ ਕਰ ਲੈ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦਾ ਜੋ ਮੈਚ ਹੋਣਾ ਬੇਨਤੀ ਹੈ ਟੀਮਾਂ ਜਲਦੀ ਤਿਆਰ ਹੋ ਜਾਣਾ ਕਬੱਡੀ 365 ਲਾਈਵ ਮੇਰੇ ਵੀਰੋ ਅੱਜ ਦੁਨੀਆ ਭਰ ਦੇ ਵਿੱਚ ਤੱਕਿਆ ਜਾ ਰਿਹਾ ਇਹਨਾਂ ਮੁਕਾਬਲਿਆਂ ਨੂੰ ਦੁਨੀਆ ਦੀ ਪਹਿਲੀ ਸਾਈਟ ਹੈ ਜਿਸ ਨੇ ਮਾਂ ਖੇਡ ਕਬੱਡੀ ਦੁਨੀਆ ਦੇ ਵਿੱਚ ਲਾਈਵ ਮੁਕਾਬਲੇ ਦਿਖਾਲੇ ਤਾਂ ਕਹਿੰਦੇ ਵੀ 365 ਨੇ ਦਿਖਾਲੇ ਸਾਡਾ ਪ੍ਰਦੀਪ ਟਹਿਣਾ ਵੀਰ ਹੈਪੀ ਸਿੱਧੂ ਵੀਰ ਦਾ ਵੀ ਧੰਨਵਾਦ ਹੈ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਦੱਸ ਦੋ ਬਈ ਡਬਲਯੂ ਡਬਲਯੂ ਡੋਟ ਕਬੱਡੀ 365.com ਤੇ
ਨਕੋਦਰ ਦਾ ਕਬੱਡੀ ਕੱਪ ਲਾਈਵ ਚੱਲ ਰਿਹਾ ਹੈ। ਜਿਸ ਵੀ ਵੀਰ ਨੇ ਲਾਈਵ ਦੇਖਣਾ ਹੋਵੇ ਕਬੱਡੀ 365 ਤੇ ਲਾਈਵ ਆ। ਇਹ ਕਬੱਡੀਆਂ ਅੱਜ ਇਸ ਖੇਡ ਦੇ ਮੈਦਾਨ ਦੀਆਂ ਦੁਨੀਆ ਭਰ ਦੇ ਵਿੱਚ ਤੱਕੀਆਂ ਜਾ ਰਹੀਆਂ। ਬਹੁਤ ਬਹੁਤ ਧੰਨਵਾਦ ਹੈ। ਲਓ ਇਧਰਲੀ ਸਾਈਡ ਤੱਕੜਾ ਮੈਚ ਹੈ, ਐਨਕਿਨ ਵੀ ਸ਼ਾਰਟ ਮੇ ਜਾਂ ਸਰੀਰ ਵਾਲੇ ਇਸ ਨੌਜਵਾਨ ਨੇ ਜੋ ਪੁਆਇੰਟ ਹੈ, ਇਹ ਜੋ ਅੰਕ ਹੈ, ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਅਗਲੀ ਕਬੱਡੀ ਮਾਲੜੀ ਸਾਹਿਬ ਦੀ ਟੀਮ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਬੱਡੀ ਪਾ ਰਿਹਾ ਹੈ। ਸਾਊਂਡ ਆਪਰੇਟਰ ਥੋੜ੍ਹੀ ਵੋਲੀਅਮ ਦੇ ਮੇਰੇ ਵੀ, ਥੋੜ੍ਹੀ ਵੋਲੀਅਮ ਸਿਰਫ ਯੂਨਿਟਾਂ ਦੀ। ਜੋ ਸਟੇਜ ਵਾਲੇ ਬੋਕਸ ਹੈ ਮੇਰੇ ਵੀਰ, ਉਹਨਾਂ ਦੀ ਆਵਾਜ਼ ਘੱਟ ਕਰਦੇ। ਜੋ ਤੇਰੀ ਪਿਛਲੀ ਸਾਈਡ ਬੋਕਸ ਹੈ ਉਹਦੀ ਆਵਾਜ਼ ਘੱਟ ਕਰਦੇ ਸਟੇਜ ਤੇ, ਤਾਂ ਜੋ ਆਵਾਜ਼ ਘੱਟ ਜਾਵੇ। ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਵੀਰ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਇਸ ਛੇਵੇਂ ਕਬੱਡੀ ਕੱਪ ਨਕੋਦਰ ਦਾ ਜੋ ਛੇਵਾਂ ਕਬੱਡੀ ਕੱਪ ਇਸ ਦੇ ਨਾਲ ਜੁੜ ਰਿਹਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿ ਸੰਧੂ ਮਿੱਟੀ ਪੀਰਾਂ ਔਲੀਆਂ ਫਕੀਰਾਂ ਦੀ, ਰਣਵੀਰ ਯੋਧੇ ਵੱਡੇ ਸੂਰ ਵੀਰਾਂ ਦੀ, ਜਿੱਥੇ ਮਿੱਟੀ ਨੂੰ ਆਖਦੇ ਨੇ ਮਾਂ ਉੱਥੇ ਪੰਜਾਬ ਵਸਦਾ, ਜਿੱਥੇ ਪਿੱਪਲਾਂ ਦੀ ਠੰਡੀ ਠੰਡੀ ਛਾਂ। ਨਕੋਦਰ ਦਾ ਛੇਵਾਂ ਕਬੱਡੀ ਕੱਪ, ਸਾਰੇ ਨਕੋਦਰ ਦੇ ਜਿੰਨੇ ਵੀ ਵੀਰ ਹੈ ਸਾਰੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਗਵਾਂਢੀ ਨਗਰਾਂ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਵੀਰ ਪੁੱਜੇ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪੁੱਜਣ ਤੇ। ਲਓ ਮਾਲੜੀ ਵਾਲਾ ਲੱਲਾ ਇਸ ਵੇਲੇ ਇਹ ਚੋਬਰ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ, ਔਰ ਇਹ ਜੋ ਪੁਆਇੰਟ ਹੈ ਇਸ ਚੋਬਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਇੱਥੇ ਆਇਆ ਨੂੰ ਦੁਨੀਆ ਮੋਹ ਲੈਂਦੀ, ਡਗੇ ਬਾਜਾਂ ਦਾ ਧਾਰ ਕੇ ਭੇਸ ਮੀਆਂ, ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਬਰੇ ਸਮੀਆਂ, ਸਦਾ ਨਹੀਂ ਜੇ ਦੌਲਤਾਂ ਫੀਲ ਘੋੜੇ, ਸਦਾ ਨਹੀਂ ਜੇ ਰਾਜਿਆਂ ਦੇਸ਼ ਮੀਆਂ, ਸ਼ਾਹ ਮੁਹੰਮਦ ਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣੇ ਨਾ ਕਾਲੜੇ ਕੇਸ ਮੀਆਂ। ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਜੋ ਅੱਜ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜੋ ਪਹਿਲਾ ਮੈਚ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਦੋਨੋਂ ਟੀਮਾਂ ਨੂੰ ਬੇਨਤੀ ਹੈ ਜਲਦੀ ਟੀਮਾਂ ਤਿਆਰ ਹੋ ਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਜੋ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੀ ਜੋ ਅੱਜ ਕੱਪ ਦੀ ਸ਼ੁਭ ਆਰੰਭਤਾ, ਜੋ ਪਹਿਲਾ ਮੈਚ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਦੋਨੋਂ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ। ਪੰਜਾਬੀਆਂ ਦੀ ਮਹਿਬੂਬ ਤੇ ਹਰਮਨ ਪਿਆਰੀ ਖੇਡ ਕਬੱਡੀ ਮੇਰੇ ਵੀਰੋ, ਜੰਗਾਂ ਯੁੱਧਾਂ ਦੇ ਅਭਿਆਸ ਵਾਸਤੇ ਖੇਡੀ ਜਾਂਦੀ ਖੇਡ ਕਬੱਡੀ। ਛੇਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਥਾਪੜਾ ਹੈ। ਕਹਿੰਦੇ ਵੀ ਗੱਤਕੇ ਨੇਜਿਆਂ ਦੇ ਵਿੱਚੋਂ ਇਹ ਖੇਡ ਨਿਕਲੀ ਹੈ, ਕਿ ਗੱਤਕੇ ਨੇਜੇ ਕੋਲ ਕਬੱਡੀ ਖੇਡ ਪੰਜਾਬੀਆਂ ਦੇ, ਇਸ ਦੇ ਵਿੱਚ ਨੇ ਹੁੰਦੇ ਯਾਰੋ ਭੇਡ ਪੰਜਾਬੀਆਂ ਦੇ, ਨਾਲ ਪਹਾੜਾ ਮੱਥਾ ਲਾਉਣਾ ਕੰਮ ਨਹੀਂ ਕਾਇਰਾਂ ਦਾ, ਬਈ ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ। ਕਹਿੰਦੇ ਸੂਰਮਿਆਂ ਦੀ ਖੇਡ ਹੈ, ਮਰਦਾਂ ਦੀ ਖੇਡ ਹੈ, ਦਲੇਰਾਂ ਦੀ ਖੇਡ ਹੈ। ਸੂਰਮਿਆਂ ਦੀ ਪਰਖ ਸਦਾ ਹੀ ਮੈਦਾਨਾਂ ਦੇ ਵਿੱਚ ਹੁੰਦੀ ਹੈ, ਸੂਰਮਿਆਂ ਦੀ ਪਰਖ ਸਦਾ ਮੈਦਾਨਾਂ ਦੇ ਵਿੱਚ ਹੁੰਦੀ ਹੈ। ਸੋ ਬੇਨਤੀ ਆ ਅਗਲੀਆਂ ਜੋ ਟੀਮਾਂ, ਬਿੰਦੇ ਵੀਰ ਜੀ ਜੇ ਇੱਕ ਹੋਰ ਮੈਚ ਆ 70 ਦਾ, ਉਹ ਟੀਮਾਂ ਅਨਾਊਂਸ ਕਰਕੇ ਜਲਦੀ ਖੇਡ ਮੈਦਾਨ ਦੇ ਵਿੱਚ ਭੇਜੋ, ਤਾਂ ਜੋ ਉਸ ਤੋਂ ਬਾਅਦ ਜੋ ਕਬੱਡੀ ਕੱਪ ਦਾ ਪਹਿਲਾ ਮੈਚ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦੇ ਦਰਮਿਆਨ ਹੋਣਾ। ਬੰਟੀ ਚੌੜੇ ਮਧਰੇ ਦਾ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਜੋ ਕਦੋਲਿਆਂ ਦੇ ਕਬੱਡੀ ਕੱਪ ਦਾ ਵੈਸਟ ਯਾਪੀ ਡਿਕਲੇਅਰ ਹੋਇਆ ਮੇਰੇ ਵੀਰੋ। ਸੋ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਦੀਆਂ ਟੀਮਾਂ ਨੂੰ ਬੇਨਤੀ ਹੈ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਬਿੰਦੇ ਵੀਰ ਜੀ ਜੇ 70 ਦਾ ਇੱਕ ਹੋਰ ਮੈਚ ਹੈ, ਉਹ ਮੈਚ ਅਨਾਊਂਸ ਕੀਤਾ ਜਾਵੇ, ਤਾਂ ਜੋ ਵੀ ਟੀਮਾਂ ਆਪਾਂ ਬੁਲਾ ਲਈਏ ਜੇ ਇੱਕ ਮੈਚ ਹੋਰ ਹੈ 70 ਦਾ। ਤਾਂ ਠੀਕ ਹੈ, ਲਗਭਗ ਲਾਸਟ ਮੈਚ ਹੀ ਆ ਜੀ, ਦੋਨੋਂ ਟੀਮਾਂ ਆ ਜਾਣ ਕਲੱਬ ਦੀਆਂ। ਦੋਨੋਂ ਕਲੱਬਾਂ ਨੂੰ ਬੇਨਤੀ ਹੈ ਕਿ ਲਗਭਗ ਇਹ ਲਾਸਟ ਮੈਚ ਹੈ 70 ਦਾ, ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਇਹ ਮੇਰੇ ਵੀਰੋ ਜੋ ਪਹਿਲਾ ਮੈਚ ਹੋਣਾ ਅੱਜ ਦਾ, ਇਹ ਦੋਨੋਂ ਟੀਮਾਂ ਜਲਦੀ
खेड मैदान दे विच पुजण सब तुरदे ने हिक्का तान तान के कहौंदा इत्थे कोई भी घट नहीं कई लाउंदे एवें अंबरां नूं टाकियां शरीर विच हुंदा कुछ नहीं बहुता चिर गुजी नहीं रहिंदी चल दे जो चाल मित्रो आउंदा मजा जे कल्ले नूं कल्ला टकरे बगाने पुत नाल मित्रो अज कहिंदे वी जदों कल्ले दा कल्ले नाल मुकाबला होना है जदों दुनिया दे स्टार खिडारी मेरे वीरियो इस खेड दे मैदान विच भिड़नगे फिर कहिंदे गल वक्खरी होनी है टीमां नूं बेनती है पहले मुकाबले वास्ते टीमां जल्दी खेड मैदान दे विच आ जाण छेवां कबड्डी कप नकोदर दे जिन्ने भी साढ़े पदवंते वीर है सारे वीरां दे सहयोग दे नाल करवाया जांदा है बहुत बहुत धन्यवाद साढ़े वीर सुखविंदर सिंह तूर यूएसए वाले का जो हर साल ही अपनियां नेक कमाइयां दे विचों वड्डे सहयोग दे के जो पहला प्राइज है इस कबड्डी कप का साढ़े वीर वालों दिता जाता है मैं धन्यवाद करदा हरदयाल सिंह जी तूर सारे इन्हां वीरां दा कमलप्रीत सिंह जी गरेवाल कनेडा साढ़े वीर वालों अज का जो इस कबड्डी कप का दूजा प्राइज है उन्हां वालों दिता जाना है लो मालड़ी साहब की टीम का मेरे वीरो इस वेले आ जो जापी है एंड कहिंदे भी नौजवान ने भर बगला ला तकड़ा जफा ये जो अंक जग्गा नाम आए इस खिडारी का वाह जगया एन गभरू ने कहिंदे भी स्वाद कर दिता है एन जीदारी नाल जफा लाया इस नौजवान ने और ये जो पॉइंट है मालड़ी साहब की टीम के हिस्से जोड़ दिता है जो पवित्र पावन धरती है गुरुआं दी चरण छो प्राप्त धरती लो उसे नगर दी टीम पंजवी पातशाह दी चरण छो प्राप्त धरती मालड़ी साहब दी धरती मेरे वीरो एक साइड महेड़ू दी टीम है आ जो खिडारी इस वेले महेड़ू दी टीम दा मेरे वीरो खेड मैदान विच कबड्डी पा रहा है मैं वेख रहा भी हौली हौली दर्शक वीर खेड दे मैदान दे नाल जुड़ रहा है हौली हौली दर्शक वीरां दा ठाठा मारदा इकट्ठ विच वादा हो रहा है जितों तक मेरी आवाज पुजदी है ये बेनती है दर्शक वीरां नूं भी अपने कम्मां कारां तों वेले होके गुरु नानक नैशनल कॉलेज कॉलेज की ग्राउंड दे विच जो मैदान दे विच खेड मुकाबले चल रहे हैं इन मुकाबलियां दा आनंद माणो लो इधरली साइड जो पॉइंट है ये जो अंक है इस नौजवान मालड़ी साहब के हिस्से जोड़ दिता है सिख गुरु ने एक होर अंक का वाधा कर दिता है लगभग जी लास्ट मैच है उस तो बाद जो क्लबां का पहला मैच होना है दोनों टीम निक्की वीर जी हैप्पी वीर होर मैच भी है सत्र का जी एको मैच सी ठीक है जी आ जाण जी क्लबां जल्दी खेड मैदान दे विच आ जाण श्री गुरु नानक देव जी कबड्डी क्लब नकोदर नानक सर कबड्डी क्लब गुरदासपुर दोनों टीम जल्दी खेड मैदान दे विच आ जाण ठीक है जी हैप्पी वीर वालों हैप्पी कोच वालों बेनती है गुरु नानक देव जी कबड्डी क्लब नकोदर के जो प्लेयर है वो स्टेज के एक साइड आ जिधर गड्डियां खड़िया आके उधर मिल लैन साडे वीर नूं सो बेनती है श्री गुरु नानक देव जी कबड्डी क्लब नकोदर के जो कोच ने हैप्पी वालों भी जो गुरु नानक देव जी कबड्डी क्लब नकोदर के प्लेयर है वह आके स्टेज में साथ मिल लैन लौगी वाले साढ़े बापू जी बड़ा माण भेजते हैं दोनों टीमों लिए लो सुने 100 रुपया इस टीम वास्ते है 100 रुपया उस टीम वास्ते है सौ सौ रुपया दोनों टीमों वास्ते माण भेजते हैं सो आ जाण जी क्लबां जल्दी खेड मैदान दे विच बहुत बहुत धन्यवाद नॉर्थ इंडिया कबड्डी फैडरेशन के जिन्हें भी अज अहुदेदार वीर पुजे है सारिया का निघा स्वागत है इतने पुजन से हार्दिक स्वागत है जिन्हें भी कोच साहबान पुजे है उन्हों का भी धन्यवाद है जिन्हें अज फैडरेशन के बैनर हेठ नॉर्थ इंडिया कबड्डी फैडरेशन जो पहली ऐसी फैडरेशन है जिसने मेरे वीरो कबड्डी कप लखा के करवाने शुरू किए अज भी वधाई की पात्र है नॉर्थ इंडिया कबड्डी फैडरेशन जे
ਮਾਂ ਖੇਡ ਕਬੱਡੀ ਨੇ ਇੰਨੀ ਤਰੱਕੀ ਕੀਤੀ ਹੈ, ਅੱਜ ਕਰੋੜਾਂ ਦੀ ਖੇਡ ਬਣੀ ਹੈ। ਮੇਰੇ ਵੀਰੋ, ਇਹਨਾਂ ਫੈਡਰੇਸ਼ਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਪਹਿਲਾਂ ਕੱਪ ਕਰਵਾਉਣੇ ਸ਼ੁਰੂ ਕਰਕੇ ਇਸ ਖੇਡ ਨੂੰ ਲੱਖਾਂ ਦੀ ਖੇਡ ਬਣਾ ਦਿੱਤਾ ਹੈ। ਮੇਰੇ ਵੀਰੋ, ਪੌਂਡਾਂ ਅਤੇ ਡਾਲਰਾਂ ਦੀ ਖੇਡ ਬਣਾਇਆ, ਇਹਨਾਂ ਫੈਡਰੇਸ਼ਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਸੁਰਜਨ ਸਿੰਘ ਜੀ ਚੱਠਾ ਸਾਹਿਬ, ਬਹੁਤ ਵੱਡੀ ਦੇਣ ਹੈ ਮਾਂ ਖੇਡ ਕਬੱਡੀ ਨੂੰ, ਜਿਨ੍ਹਾਂ ਨੇ ਹਜ਼ਾਰਾਂ ਖਿਡਾਰੀਆਂ ਦੀਆਂ ਜ਼ਿੰਦਗੀਆਂ ਕਹਿੰਦੇ ਵੀ ਬਣਾਈਆਂ, ਕਲੱਬਾਂ ਦੇ ਵਿੱਚ ਮੌਕਾ ਦਿੱਤਾ ਖੇਡਣ ਦਾ, ਅਤੇ ਉਹੀ ਖਿਡਾਰੀ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਖੇਡੇ, ਘਰਾਂ ਦੀਆਂ ਗਰੀਬੀਆਂ ਦੂਰ ਕੀਤੀਆਂ ਉਹਨਾਂ ਖਿਡਾਰੀਆਂ ਨੇ। ਹਾਂਜੀ ਬਿੰਦੇ ਵੀਰ ਜੀ, ਹੈਲੋ, ਥੋੜੀ ਆਵਾਜ਼ ਸੈੱਟ ਕਰੀ, ਹੈਲੋ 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 ਹੈਲੋ। ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਨਕੋਦਰ ਵੱਲੋਂ ਛੇਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਆ। ਸਾਰੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਆ। ਸਰਦਾਰ ਜਸਵੀਰ ਸਿੰਘ ਜੀ ਉੱਪਰ ਜੋ ਸਰਪ੍ਰਸਤ ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ ਦੇ ਆ, ਸਰਦਾਰ ਮਨਜੀਤ ਸਿੰਘ ਜੀ ਸੰਧੂ ਪ੍ਰਧਾਨ ਸਾਹਿਬ, ਸਰਦਾਰ ਜਸਵੀਰ ਸਿੰਘ ਜੀ ਸੰਧੂ ਚੇਅਰਮੈਨ, ਕਮਲਪ੍ਰੀਤ ਸਿੰਘ ਜੀ ਪੁਰੇਵਾਲ ਵਾਈਸ ਚੇਅਰਮੈਨ, ਸਰਦਾਰ ਮਨਦੀਪ ਸਿੰਘ ਜੀ ਸੰਧੂ ਸੀਨੀਅਰ ਵਾਈਸ ਪ੍ਰਧਾਨ, ਸਰਦਾਰ ਲਖਵਿੰਦਰ ਸਿੰਘ ਜੀ ਸੰਘੇੜਾ ਵਾਈਸ ਪ੍ਰਧਾਨ, ਹਰਪ੍ਰੀਤ ਸਿੰਘ ਹੈਪੀ ਜਨਰਲ ਸੈਕਟਰੀ, ਸਰਦਾਰ ਹਰਜੀਤ ਸਿੰਘ ਜੀ ਔਲਖ ਵਾਈਸ ਸੈਕਟਰੀ, ਵਿੱਕੀ ਕੌੜਾ ਸਾਹਿਬ ਕੈਸ਼ੀਅਰ, ਬਲਵੰਤ ਸਿੰਘ ਕੈਲੇ ਵਾਈਸ ਕੈਸ਼ੀਅਰ, ਹਰਜੀਤ ਸਿੰਘ ਸੰਧੂ ਪ੍ਰੈਸ ਸੈਕਟਰੀ, ਜਤਿੰਦਰ ਸਿੰਘ ਸੰਧੂ, ਸਰਦਾਰ ਸੁਖਵਿੰਦਰ ਸਿੰਘ ਜੀ ਬਿੱਲਾ ਸੰਧੂ, ਸਰਦਾਰ ਸੁਖਵਿੰਦਰ ਸਿੰਘ ਜੀ ਸੋਢੀ, ਸਾਰੇ ਵੀਰਾਂ ਜਿਨ੍ਹਾਂ ਦੇ ਇਸ ਉਪਰਾਲੇ ਸਦਕਾ ਅੱਜ ਆਪਾਂ ਇਸ ਟੂਰਨਾਮੈਂਟ ਦੀ ਰੌਣਕ ਨੂੰ ਵੇਖ ਸਕਦੇ ਹਾਂ ਅਤੇ ਪਲੇਅਰਾਂ ਕਬੱਡੀ ਖੇਡਦਿਆਂ ਵੇਖਦੇ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਬਿੰਦੇ ਵੀਰ ਜੀ ਦਾ, ਜੋ ਮੰਚ ਤੋਂ ਵੈਲਕਮ ਥੈਂਕ ਯੂ ਕਰ ਰਿਹਾ ਉਹਨਾਂ ਵੀਰਾਂ ਦਾ ਜਿਨ੍ਹਾਂ ਦੇ ਵੱਡੇ ਯੋਗਦਾਨ ਹੈ। ਹਾਂਜੀ ਵੀਰ ਜੀ, ਧੰਨਵਾਦ ਕਰਦੇ ਹਾਂ ਅਸੀਂ ਸ਼੍ਰੀ ਰਕੇਸ਼ ਮਹਿਤਾ ਜੀ ਦਾ, ਸਰਦਾਰ ਸਤਿੰਦਰ ਸਿੰਘ ਜੀ ਭਾਟੀਆ ਜੀ ਦਾ, ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਦਾ, ਸਰਦਾਰ ਜਗਦੀਸ਼ ਸਿੰਘ ਜੀ ਸੰਧੂ, ਸ਼੍ਰੀ ਵਿਜੇ ਧੰਮੀ ਜੀ, ਸਰਦਾਰ ਮੱਕੜ ਸਿੰਘ ਜੀ ਸੰਧੂ, ਸਰਦਾਰ ਮੁਖਤਿਆਰ ਸਿੰਘ ਜੀ ਹੇਰਾਂ। ਸੋ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪੂਰੀ ਪ੍ਰਬੰਧਕ ਕਮੇਟੀ ਸ਼੍ਰੀ ਗੁਰੂ ਨਾਨਕ ਨੈਸ਼ਨਲ ਕਾਲਜ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਆ ਅਤੇ ਇੱਥੇ ਆਏ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਦਰਸ਼ਕ ਵੀਰਾਂ ਦੇ ਨਾਲ ਹੀ ਇਹ ਸੱਜ ਮੇਲੇ ਸੁਹਾਵੇ ਅਤੇ ਟੂਰਨਾਮੈਂਟ ਸੋਹਣੇ ਲੱਗਦੇ ਆ। ਸੋ ਦਰਸ਼ਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਇੱਥੇ ਪਹੁੰਚਣ 'ਤੇ ਜੀ ਆਇਆਂ ਆਖਦੇ ਹਾਂ। ਬੇਨਤੀ ਹੈ ਦੋਨੋਂ ਕਲੱਬਾਂ ਦੇ ਖਿਡਾਰੀਆਂ ਨੂੰ ਕਿ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ, ਦੋਵਾਂ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਆ ਜੋ। ਮੈਚ ਹੈ ਇਹਦਾ ਥੋੜ੍ਹਾ ਸਮਾਂ ਬਾਕੀ ਹੈ, ਅਗਲੀਆਂ ਦੋਨੋਂ ਕਲੱਬਾਂ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਐਨ ਕਹਿੰਦੇ ਵੀ ਤਕੜਾ ਮੈਚ ਇਸ ਵੇਲੇ ਜੋ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ, ਇਹ ਵੀ ਤਕੜਾ ਮੈਚ ਹੈ। ਇੱਕ ਸਾਈਡ ਮਾਲੜੀ ਸਾਹਿਬ ਦੀ ਟੀਮ ਹੈ, ਆ ਜੋ ਪੁਆਇੰਟ ਹੈ ਮਾਲੜੀ ਸਾਹਿਬ ਦੀ ਟੀਮ ਦੇ ਹਿੱਸੇ ਇਸ ਨੌਜਵਾਨ ਨੇ ਜੋੜ ਦਿੱਤਾ। ਇਹ ਜੋ ਮੈਚ ਹੈ ਬੇਟ 70 ਕਿਲੋ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਜੋ ਅਗਲਾ ਮੈਚ ਹੋਣਾ ਮੇਰੇ ਵੀਰ ਜੀ, ਉਹ ਕਲੱਬਾਂ ਦਾ ਜੋ ਪਹਿਲਾ ਮੁਕਾਬਲਾ ਸ਼ੁਰੂ ਹੋ ਜਾਣਾ ਹੈ। ਸੋ ਦੋਨੋਂ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ ਇਧਰਲੀ ਸਾਈਡ ਆ, ਨੌਜਵਾਨ ਇਹ ਜੋ ਅੰਕ ਹੈ ਇਹ ਜੋ ਪੁਆਇੰਟ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਹੋਏ ਸਿੰਘ ਸੂਰਮੇ ਸ਼ਹੀਦ ਜਿੱਥੇ। ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ 500 ਰੁਪਇਆ ਜੋ ਜੱਗਾ ਨੌਜਵਾਨ ਮਾਲੜੀ ਸਾਹਿਬ ਦੀ ਟੀਮ ਦੇ ਵਾਸਤੇ ਮੱਲੀਆਂ ਦਾ, ਠੀਕ ਹੈ ਮੱਲੀਆਂ ਦਾ
ਉਹਦੇ ਵਾਸਤੇ 500 ਰੁਪਇਆ ਭੇਜਦੇ ਲੈ ਵੀ ਚੱਕਿਆ ਤੇਰੇ ਵਾਸਤੇ 500 ਰੁਪਇਆ ਸਪੈਸ਼ਲ ਇਨਾਮ ਭੇਜਦੇ ਆ ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ ਭੇਜਦੇ ਆ ਸਰਦਾਰ ਜਸਵੀਰ ਸਿੰਘ ਜੀ ਉੱਪਰ ਉਹਨਾਂ ਦਾ ਵੀ ਧੰਨਵਾਦ ਹੈ ਸੋ ਬਹੁਤ ਬਹੁਤ ਧੰਨਵਾਦ ਸਾਡੇ ਮਨਦੀਪ ਵੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਮਾਣਯੋਗ ਸਤਿਕਾਰਯੋਗ ਜਿੰਨੇ ਵੀ ਵੀਰ ਆ ਇਸ ਕਲੱਬ ਦੇ ਨਾਲ ਜੁੜੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਲੈ ਵੀ ਜੱਗੇ ਤੇਰੇ ਵਾਸਤੇ 500 ਦੇ ਵੱਡੇ ਇਨਾਮ ਸਰਦਾਰ ਸੁਰਜਨ ਸਿੰਘ ਜੀ ਚੱਟਾ ਸਾਹਿਬ ਭੇਜਦੇ ਆ ਐਨ ਕਹਿੰਦੇ ਵੀ ਜੀਵਦਾਰੀ ਨਾਲ ਗੱਭਰੂ ਨੇ ਜੱਫਾ ਲਾਇਆ ਐਨ ਨੌਜਵਾਨ ਨੇ ਪੂਰੀ ਜੀਵਦਾਰੀ ਨਾਲ ਲਾ ਕੇ ਇਹ ਜੋ ਜੱਫਾ ਪੁਆਇੰਟ ਆ ਆਪਣੀ ਟੀਮ ਦੇ ਹਿੱਸੇ ਜੋੜ ਲਿਆ ਹੋਏ ਸਿੰਘ ਸੂਰਮੇ ਸ਼ਹੀਦ ਜਿੱਥੇ ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸੇ ਸੌ ਗਏ ਕੰਢਿਆਂ ਉੱਤੇ ਮਰੀਦ ਜਿੱਥੇ ਵੱਡੇ ਵੱਡੇ ਧਾਵੀਆਂ ਦੇ ਮੂੰਹ ਮੁੜ ਗਏ ਮੈਂ ਇੱਕ ਸੁੰਘ ਕੇ ਜਿੱਥੋਂ ਗੁਲਾਬ ਦੀ ਜੀ ਜਿੱਥੇ ਦੇ ਲੋਕ ਅਣਖ ਲਈ ਮਰ ਜਾਂਦੇ ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ ਹਾਫ ਸਮਾਂ ਹੋਣ ਜਾ ਰਿਹਾ ਹੈ ਕਲੱਬਾਂ ਨੂੰ ਬੇਨਤੀ ਹੈ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ ਦੂਜੇ ਹਾਫ ਦੇ ਚਲਦੇ ਵਿੱਚ ਹੀ ਕਲੱਬਾਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣੀਆਂ ਚਾਹੀਦੀਆਂ ਸੋ ਜੋ ਮੈਚ ਹੋਣਾ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਦੋਨੋਂ ਟੀਮਾਂ ਖੇਡ ਮੈਦਾਨ ਵਿੱਚ ਆ ਜਾਣਾ ਹਾਂਜੀ ਪਿੰਡ ਦੇ ਵਿੱਚ ਹਾਂਜੀ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਅਜੀਤ ਸਿੰਘ ਜੀ ਸੰਧੂ ਸਾਹਿਬ ਜਿਨ੍ਹਾਂ ਵੱਲੋਂ ਕਲੱਬ ਵਾਸਤੇ 5000 ਰੁਪਇਆ ਵੀ ਆਇਆ ਹੈ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਸਰਦਾਰ ਅਜੀਤ ਸਿੰਘ ਜੀ ਸੰਧੂ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਦੌਲਤਪੁਰ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਉਹਨਾਂ ਵੱਲੋਂ ਵੀ ਸਾਨੂੰ ਮਾਈਕ ਸਹਾਇਤਾ ਦਿੱਤੀ ਗਈ ਹੈ ਸਰਦਾਰ ਗੁਰਵਿੰਦਰ ਸਿੰਘ ਜੀ ਗਿੱਲ ਕੈਨੇਡਾ ਵਾਲਿਆਂ ਵੱਲੋਂ ਵੀ ਸਰਦਾਰ ਭਵਜੋਤ ਸਿੰਘ ਉਹਨਾਂ ਵੱਲੋਂ 10,000 ਰੁਪਇਆ ਕਲੱਬ ਵਾਸਤੇ ਆਇਆ ਹੈ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਰਦਾਰ ਹਰਨੇਕ ਸਿੰਘ ਜੀ ਹਰੀਪੁਰ ਉਹਨਾਂ ਵੱਲੋਂ ਵੀ 5,000 ਰੁਪਇਆ ਕਲੱਬ ਵਾਸਤੇ ਆਇਆ ਹੈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸੋ ਮੈਂ ਸਾਰੇ ਪ੍ਰਬੰਧਕ ਵੀਰਾਂ ਦਾ ਆਪਣੀ ਵੱਲੋਂ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਆਪਾਂ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਹਾਂ ਸੋ ਮੈਂ ਬੇਨਤੀ ਕਰਦਾ ਹਾਂ ਦਰਸ਼ਕ ਵੀਰਾਂ ਨੂੰ ਵੀ ਬੜੇ ਸੁਚੱਜੇ ਢੰਗ ਦੇ ਨਾਲ ਦੇਖ ਰਿਹਾ ਟੂਰਨਾਮੈਂਟ ਅਤੇ ਮੈਂ ਉਹਨਾਂ ਪ੍ਰਬੰਧਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਇਸ ਪ੍ਰਬੰਧ ਨੂੰ ਚਲਾ ਰਹੇ ਹਨ ਸੋ ਧੰਨਵਾਦ ਕੀਤਾ ਜਾਂਦਾ ਹੈ ਪ੍ਰਧਾਨ ਸਾਹਿਬ ਦਾ ਸਰਦਾਰ ਮਨਜੀਤ ਸਿੰਘ ਜੀ ਸੰਧੂ ਸਾਹਿਬ ਦਾ ਸਰਦਾਰ ਜਸਵੀਰ ਸਿੰਘ ਜੀ ਸੰਧੂ ਚੇਅਰਮੈਨ ਸਾਹਿਬ ਦਾ ਸਰਦਾਰ ਕਮਲਪ੍ਰੀਤ ਸਿੰਘ ਜੀ ਪੁਰੇਵਾਲ ਕੈਨੇਡਾ ਵਾਲਿਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਤੂਰ ਜਿਨ੍ਹਾਂ ਵੱਲੋਂ 1,00,000 ਰੁਪਏ ਦਾ ਪਹਿਲਾ ਇਨਾਮ ਦਿੱਤਾ ਜਾਂਦਾ ਹੈ ਹਰ ਸਾਲ ਟੂਰਨਾਮੈਂਟ ਲਈ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ ਆ ਸੋ ਕਲੱਬਾਂ ਨੂੰ ਬੇਨਤੀ ਹੈ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ ਹਾਫ ਸਮਾਂ ਹੋ ਚੁੱਕਿਆ ਹੈ ਇਸ ਚੱਲਦੇ ਹੋਏ ਮੁਕਾਬਲੇ ਦਾ ਸੋ ਦੋਨੋਂ ਕਲੱਬਾਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ ਜੋ ਮੈਚ ਪਹਿਲਾ ਮੈਚ ਹੋਣਾ ਹੈ ਕਲੱਬਾਂ ਦਾ ਮੇਰੇ ਵੀਰੋ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਆ ਜਾਣ ਟੀਮਾਂ ਖੇਡ ਮੈਦਾਨ ਦੇ ਵਿੱਚ ਕਿਉਂਕਿ ਦੂਸਰਾ ਹਾਫ ਸ਼ੁਰੂ ਹੋਣ ਜਾ ਰਿਹਾ ਜੋ ਦਾ ਕਾਸ ਪਿੰਡ ਦਾ ਬੰਟੀ ਚੌੜੇ ਮਧਰੇ ਦਾ ਮੱਲ ਚੌੜੇ ਮਧਰੇ ਦਾ ਬੇਨਤੀ ਹੈ ਇਹਨਾਂ ਖਿਡਾਰੀਆਂ ਨੂੰ ਬਾਬੂ ਔਲਕ ਨੂੰ ਵੀ ਆਪਣੀ ਟੀਮ ਨੂੰ ਤਿਆਰ ਕਰਕੇ ਜਲਦੀ ਖੇਡ ਮੈਦਾਨ ਦੇ ਵਿੱਚ ਲੈ ਤਕੜਾ ਮੁਕਾਬਲਾ ਹੋਣਾ ਜੋ ਖੇਡ ਮੈਦਾਨ ਦੇ ਵਿੱਚ ਅਗਲਾ ਕਲੱਬਾਂ ਦਾ ਜੋ ਪਹਿਲਾ ਮੈਚ ਖੇਡਿਆ ਜਾਣਾ ਸੋ ਇਹ ਤਕੜਾ ਮੈਚ ਹੋਣਾ ਬਹੁਤ ਬਹੁਤ ਧੰਨਵਾਦ ਹੈ ਮਾਣਯੋਗ ਸਤਿਕਾਰਯੋਗ ਜਿੰਨੇ ਵੀ ਵੀਰ ਸਾਡੇ ਦਰਮਿਆਨ ਪੁੱਜ ਰਹੇ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਲਓ ਇਸ ਵੇਲੇ ਦੂਸਰਾ ਹਾਫ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਮਹੇੜੂ ਦੀ ਟੀਮ ਦੇ ਵੱਲੋਂ ਦੂਜੇ ਹਾਫ ਦੀ ਪਹਿਲੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਵਿੱਚ ਪੈ ਚੁੱਕੀ ਹੈ ਰੱਬਾ ਭਗਤ ਤੇ ਸੂਰਮੇ ਹੋਣ ਪੈਦਾ ਪੀੜ ਪਵੇ ਜਦ ਕੌਮ ਤੇ ਆਣ ਲੋਕੋ ਜ਼ਾਲਮ ਜ਼ੁਲਮ ਦਾ ਕਰਨ ਮੁਕਾਬਲਾ ਵਾਰਨ ਹੱਸ ਕੇ ਕੌਮ ਤੋਂ ਜਾਣ ਲੋਕੋ ਪੰਜਾਬ ਦੀ ਧਰਤੀ ਸੂਰਮਿਆਂ ਯੋਧਿਆਂ ਦੀ ਧਰਤੀ ਹੈ
ਗੁਰੂਆਂ ਪੀਰਾਂ ਦੀ ਧਰਤੀ ਹੈ, ਰਿਸ਼ੀਆਂ ਮੋਨੀਆਂ ਦੀ ਧਰਤੀ ਹੈ। ਪ੍ਰਣਾਮ ਹੈ ਸੋਹਣੇ ਰੰਗਲੇ ਪੰਜਾਬ ਦੀ ਧਰਤੀ ਨੂੰ। ਆ ਜੋ ਗੱਭਰੂ ਇਸ ਵੇਲੇ ਮਾਲੜੀ ਸਾਹਿਬ ਦੀ ਟੀਮ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਪਾ ਰਿਹਾ। ਕੱਦ ਜ਼ਰੂਰ ਮਧਰਾ ਪਰ ਖੇਡ ਬੜੇ ਕਮਾਲ ਦੀ ਹੈ। ਸ਼ਮੱਦਰ ਜਿਹਾ ਕੱਦ ਹੈ ਇਸ ਨੌਜਵਾਨ ਦਾ, ਐਨ ਕਮਾਇਆ ਹੋਇਆ ਜੁੱਸਾ। ਉਧਰ ਸਾਡਾ ਵੀਰ ਹਰਜੀਤ ਸਿੰਘ ਸਾਡਾ ਵੀਰ ਅੰਪਾਇਰਿੰਗ ਦੀਆਂ ਸੇਵਾਵਾਂ ਦੇ ਰਿਹਾ। ਇੱਕ ਸਾਈਡ ਸੁਖਵਿੰਦਰ ਸਿੰਘ ਬਿੱਲਾ ਸਾਡਾ ਵੀਰ ਅੰਪਾਇਰਿੰਗ ਦੀਆਂ ਸੇਵਾਵਾਂ ਦੇ ਰਿਹਾ। ਹਾਂਜੀ ਬਿੰਦਵੀਰ ਸਰਦਾਰ ਕਮਲਪ੍ਰੀਤ ਸਿੰਘ ਜੀ ਪੁਰੇਵਾਲ ਕੈਨੇਡਾ ਵਾਲਿਆਂ ਵੱਲੋਂ ਜੋ ਦੂਸਰਾ ਇਨਾਮ ਦਿੱਤਾ ਜਾਂਦਾ ਹੈ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਦਿਲਵਾਗ ਸਿੰਘ ਜੀ ਪੁਰੇਵਾਲ ਜੋ ਸਾਡੇ ਦਰਮਿਆਨ ਪਹੁੰਚੇ ਆ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਰਦਾਰ ਕਮਲਪ੍ਰੀਤ ਸਿੰਘ ਜੀ ਪੁਰੇਵਾਲ ਕੈਨੇਡਾ ਵਾਲੇ, ਸਰਦਾਰ ਦਿਲਵਾਗ ਸਿੰਘ ਜੀ ਪੁਰੇਵਾਲ, ਸਰਦਾਰ ਜਸਵੀਰ ਸਿੰਘ ਜੀ ਉੱਪਰ ਕਲੱਬ ਸਰਪ੍ਰਸਤ ਜਿਨ੍ਹਾਂ ਵੱਲੋਂ ਕਲੱਬ ਲਈ 51,000 ਰੁਪਈਆ ਆਇਆ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਜਸਵੀਰ ਸਿੰਘ ਜੀ ਉੱਪਲ ਸਾਹਿਬ ਦਾ, ਸਰਦਾਰ ਰਣਵੀਰ ਸਿੰਘ ਜੀ ਢਿੱਲੋਂ ਮਹੇਵਾਂ ਤੋਂ ਜੋ ਸਾਡੇ ਦਰਮਿਆਨ ਪਹੁੰਚੇ ਆ, ਅਸੀਂ ਉੱਥੇ ਇੱਥੇ ਪਹੁੰਚਣ 'ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਰਦਾਰ ਰਣਵੀਰ ਸਿੰਘ ਜੀ ਢਿੱਲੋਂ ਮਹੇਵਾਂ ਤੋਂ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਜੀ ਜੋ ਵੈਲਕਮ ਥੈਂਕ ਯੂ ਸਟੇਜ ਤੋਂ ਆਖ ਰਿਹਾ ਉਹਨਾਂ ਵੀਰਾਂ ਨੂੰ ਜੋ ਸਾਡੇ ਦਰਮਿਆਨ ਪੁੱਜ ਰਿਹਾ, ਜਿਨ੍ਹਾਂ ਦੇ ਵੱਡੇ ਯੋਗਦਾਨ ਹੈ ਇਸ ਖੇਡ ਮੇਲੇ ਵਾਸਤੇ, ਧੰਨਵਾਦ ਹੈ। ਲਓ ਇੱਧਰਲੀ ਸਾਈਡ ਮੈਚ ਵੀ ਮੇਰੇ ਵੀਰੋ ਬਹੁਤ ਤਕੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲ ਰਿਹਾ। ਹਨੀ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਸਨੀ ਇਸ ਵੇਲੇ ਤਕੜਾ ਜੱਫਾ ਲਾ ਕੇ ਜੋ ਪੁਆਇੰਟ ਹੈ ਇਹ ਜੋ ਪੁਆਇੰਟ ਹੈ ਮਾਲੜੀ ਸਾਹਿਬ ਦੀ ਟੀਮ ਦੇ ਹਿੱਸੇ ਜੁੜ ਗਿਆ। ਸਾਡੇ ਸੁੱਖੀ ਬਰਾੜ ਜੀ ਉਹਨਾਂ ਨਾਲ ਜਿੰਨੇ ਵੀ ਕੋਚ ਸਾਹਿਬਾਨ ਪੁੱਜੇ ਹੈ, ਹੈਪੀ ਲਿਤਰਾਂ ਨੂੰ ਬੇਨਤੀ ਹੈ ਵੀਰ ਜੀ ਆਪਣੀ ਟੀਮ ਨੂੰ ਜਲਦੀ ਖੇਡ ਮੈਦਾਨ ਦੇ ਵਿੱਚ ਲੈ ਕੇ ਆਓ। ਬਾਹੂ ਔਲਖ ਦੀ ਟੀਮ ਬਿਲਕੁਲ ਤਿਆਰ ਹੈ। ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ, ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਹੈਪੀ ਵੀਰ ਨੂੰ ਬੇਨਤੀ ਹੈ ਕਿ ਜਲਦੀ ਵੀਰ ਜੀ ਆਪਣੀ ਟੀਮ ਨੂੰ ਲੈ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ ਤਾਂ ਜੋ ਪਹਿਲਾ ਮੈਚ ਬਹੁਤ ਤਕੜਾ ਮੈਚ ਹੋਣਾ ਖੇਡ ਮੈਦਾਨ ਦੇ ਵਿੱਚ, ਜੋ ਕਲੱਬਾਂ ਦਾ ਪਹਿਲਾ ਮੁਕਾਬਲਾ ਖੇਡਿਆ ਜਾਣਾ। ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਜੋ ਅੱਜ ਦਾ ਕਬੱਡੀ ਕੱਪ ਹੋਣ ਜਾ ਰਿਹਾ ਮੇਰੇ ਵੀਰੋ, ਜੋ ਕੱਲ ਚੀਮਿਆਂ ਦੀ ਧਰਤੀ ਤੇ ਸਰਬਜੀਤ ਚੀਮੇ ਦੇ ਪਿੰਡ ਕੱਪ ਹੋਇਆ ਮੇਰੇ ਵੀਰੋ, ਉਹ ਵੀ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਕੱਪ ਸੀ। ਜੋ ਪਰਸੋਂ ਕੰਡੋਲੇ ਕਲਾਂ ਦੀ ਧਰਤੀ ਤੇ ਕੱਪ ਹੋਇਆ ਉਹ ਵੀ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਹੋਇਆ। ਅੱਜ ਲਗਾਤਾਰ ਆਪਣੇ ਏਰੀਏ ਦੇ ਵਿੱਚ ਤੀਜਾ ਕੱਪ ਹੈ ਆਪਣੇ ਇਲਾਕੇ ਦੇ ਵਿੱਚ, ਇਹ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਜੋ ਕੱਪ ਹੈ। ਪਹਿਲਾ ਮੈਚ ਦੋਨੋਂ ਟੀਮਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ, ਹੈਪੀ ਵੀਰ ਨੂੰ ਬੇਨਤੀ ਹੈ ਵੀਰ ਜੀ ਜਲਦੀ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ, ਜਲਦੀ ਟੀਮਾਂ ਖੇਡ ਮੈਦਾਨ ਵਿੱਚ ਆ ਜਾਣ ਤਾਂ ਬਹੁਤ ਵਧੀਆ ਗੱਲ ਹੈ। ਵੀਰ ਜੀ ਜਲਦੀ ਟੀਮ ਖੇਡ ਮੈਦਾਨ ਦੇ ਵਿੱਚ ਭੇਜੋ। ਜੋ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਕੱਪ ਹੈ ਆਪਣੇ ਇਲਾਕੇ ਦੇ ਵਿੱਚ, ਚਾਰ ਨੂੰ ਨੌਰਥ ਇੰਡੀਆ ਦਾ ਕੱਪ ਰੁੜ ਕੇ ਹੋਣਾ, ਛੇ ਨੂੰ ਲਹਿਰਾ ਕਾਕਾ, ਇਸੇ ਤਰ੍ਹਾਂ ਇਹ ਕ੍ਰਮ ਬਾਰੇ ਜੋ ਕੱਪ ਹੈ ਇਹ ਕੰਟੀਨਿਊ ਹੀ ਚੱਲਦੇ ਹੈ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਜੋ ਕੱਪ ਹੈ। ਸੋ ਬਹੁਤ ਬਹੁਤ ਧੰਨਵਾਦ, ਅੱਜ ਵਧਾਈ ਦੇ ਪਾਤਰ ਹੈ ਸਰਦਾਰ ਸੁਰਜਨ ਸਿੰਘ ਜੀ ਚੱਠਾ ਸਾਹਿਬ, ਜਿਨ੍ਹਾਂ ਦੇ ਬੈਨਰ ਹੇਠ ਫੈਡਰੇਸ਼ਨ ਹੋਂਦ ਵਿੱਚ ਆਈ, ਪੰਜਾਬ ਦੀ ਇੰਡੀਆ ਦੀ ਸਭ ਤੋਂ ਪਹਿਲੀ ਫੈਡਰੇਸ਼ਨ ਜਿਨ੍ਹਾਂ ਨੇ ਕਬੱਡੀ ਕੱਪ ਕਰਵਾਉਣੇ ਸ਼ੁਰੂ ਕਰਕੇ ਇਸ ਖੇਡ ਵਿੱਚ ਰੂਲ ਰੈਗੂਲੇਸ਼ਨ ਲਿਆ ਕੇ ਇਸ ਖੇਡ ਨੂੰ ਵਧੀਆ ਖੇਡ ਬਣਾਇਆ, ਲੱਖਾਂ ਦੀ ਖੇਡ ਬਣਾਇਆ। ਧੰਨਵਾਦ ਹੈ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਸਾਰੇ ਪਹੁੰਚੇ ਹੋਏ ਅਹੁਦੇਦਾਰਾਂ ਦਾ। ਬੇਨਤੀ ਹੈ ਹੈਪੀ ਵੀਰ ਜੀ, ਮੈਚ ਦਾ ਥੋੜ੍ਹਾ ਹੀ ਸਮਾਂ ਬਾਕੀ ਰਹਿ ਗਿਆ, ਸੁੱਖੀ ਬਰਾੜ ਜੀ ਆਖ ਰਹੇ ਹੈ ਬਈ ਟੀਮਾਂ ਜਲਦੀ ਖੇਡ ਮੈਦਾਨ ਵਿੱਚ ਆ ਜਾਣ,
ਸੋ ਇਹ ਬੇਨਤੀ ਹੈ ਹੈਪੀ ਵੀਰ ਨੂੰ ਬਾਬੂ ਔਲਕ ਉਹਦੀ ਟੀਮ ਤਿਆਰ ਹੈ ਜਿਵੇਂ ਸੁੱਖੀ ਬਰਾੜ ਜੀ ਦੱਸ ਰਹੇ ਵੀ ਹੈਪੀ ਵੀਰ ਨੂੰ ਆਖ ਵੀ ਜਲਦੀ ਟੀਮ ਖੇਡ ਮੈਦਾਨ ਵਿੱਚ ਲੈ ਆਵੇ ਬਹੁਤ ਤਕੜਾ ਮੈਚ ਹੋਣਾ ਮੇਰੇ ਵੀਰੋ ਜੋ ਪਹਿਲਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਅੱਜ ਟੌਪ ਕਲੱਬਾਂ ਇਸ ਕਬੱਡੀ ਕੱਪ ਦੇ ਵਿੱਚ ਪੁੱਜੀਆਂ ਜਿਨ੍ਹਾਂ ਖਿਡਾਰੀਆਂ ਨੂੰ ਤੁਸੀਂ ਵੇਵ ਵਰਲਡ ਕਬੱਡੀ ਲੀਗ ਜਾਂ ਵਰਲਡ ਕੱਪ ਵਿੱਚ ਖੇਡਦੇ ਦੇਖਿਆ ਉਹ ਸਾਰੇ ਖਿਡਾਰੀ ਪੁੱਜੇ ਹੋਏ ਆ ਦਰਮਿਆਨ ਸਰਦਾਰ ਜਸਵੀਰ ਸਿੰਘ ਜੀ ਸੰਘੇੜਾ ਸਾਹਿਬ ਪਹੁੰਚੇ ਆ ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਜਸਵੀਰ ਸਿੰਘ ਜੀ ਸੰਘੇੜਾ ਸਾਹਿਬ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਸਰਦਾਰ ਅਵਤਾਰ ਸਿੰਘ ਜੀ ਸੰਧੂ ਮਾਲੜੀ ਸਾਹਿਬ ਵੀ ਸਾਡੇ ਦਰਮਿਆਨ ਪਹੁੰਚੇ ਆ ਅਸੀਂ ਇੱਥੇ ਪਹੁੰਚਣ 'ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਸੋ ਬੇਨਤੀ ਟੀਮਾਂ ਨੂੰ ਕਿ ਨਹੀਂ ਤਾਂ ਜੋ ਅੱਜ ਉਹ ਮੈਚ ਜਦੋਂ ਸਮਾਪਤ ਹੋ ਗਿਆ ਫਿਰ ਜੋ ਫੈਡਰੇਸ਼ਨ ਦਾ ਰੂਲ ਹੈ ਫਿਰ ਉਹ ਜੋ ਜੁਰਮਾਨਾ ਉਹ ਆਪਾਂ ਅਨਾਊਂਸ ਕਰਾਂਗੇ ਬੇਨਤੀ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਲਗਭਗ 5 ਜਾਂ 7 ਮਿੰਟ ਬਾਕੀ ਹੈ ਅੱਜ ਉਹ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਸੋ ਬੇਨਤੀ ਆ ਟੀਮਾਂ ਨੂੰ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ ਆ ਜੋ ਮੈਚ ਆ ਦਰਸ਼ਕ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲ ਰਿਹਾ ਇੱਕ ਸਾਈਡ ਮਹੇੜੂ ਦੀ ਟੀਮ ਹੈ ਔਰ ਦੂਜੀ ਸਾਈਡ ਮਾਲੜੀ ਸਾਹਿਬ ਦੀ ਟੀਮ ਹੈ ਅੱਜ ਉਹ ਨੌਜਵਾਨ ਇਸ ਵੇਲੇ ਮਹੇੜੂ ਦੀ ਟੀਮ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਲਓ ਉਧਰਲੀ ਸਾਈਡ ਲਾ ਤਕੜਾ ਜੱਫਾ ਜੋ ਅੰਕ ਹੈ ਇਹ ਜੋ ਪੁਆਇੰਟ ਹੈ ਇਹ ਪੁਆਇੰਟ ਮਾਲੜੀ ਸਾਹਿਬ ਦੀ ਟੀਮ ਦਾ ਹਿੱਸਾ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਲਿਆ ਫਿਰ ਬੇਨਤੀ ਆ ਦੁਬਾਰਾ ਟੀਮਾਂ ਨੂੰ ਕਿ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਜੋ ਤਕੜੇ ਮੈਚ ਪਹਿਲਾ ਮੈਚ ਜੋ ਖੇਡਿਆ ਜਾਣਾ ਹੈ ਖੇਡ ਮੈਦਾਨ ਦੇ ਵਿੱਚ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਦੋਨੋਂ ਟੀਮਾਂ ਨੂੰ ਬੇਨਤੀ ਹੈ ਜਲਦੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ 5 ਮਿੰਟ ਦਾ ਸਮਾਂ ਬਾਕੀ ਰਹਿ ਗਿਆ ਜੀ ਅੱਜ ਮੈਚ ਚੱਲ ਰਿਹਾ ਜਿਵੇਂ ਸਾਡੇ ਹਰਜੀਤ ਵੀਰ ਨੇ ਦੱਸਿਆ ਵੀ 5 ਮਿੰਟ ਦਾ ਸਮਾਂ ਬਾਕੀ ਰਹਿ ਗਿਆ ਆਪਾਂ ਗਰਾਊਂਡ ਨਹੀਂ ਖਾਲੀ ਰੱਖਣੀ ਵੀਰ ਜੀ ਜਲਦੀ ਟੀਮਾਂ ਆ ਜਾਣ 5 ਮਿੰਟ ਦਾ ਸਮਾਂ ਬਾਕੀ ਹੈ 5 ਮਿੰਟ ਦੇ ਸਮੇਂ ਵਿੱਚ ਹੀ ਦੋਨੋਂ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣੀਆਂ ਚਾਹੀਦੀਆਂ ਜੋ ਅੱਜ ਦੇ ਮੁਕਾਬਲੇ ਖੇਡ ਮੈਦਾਨ ਦੇ ਵਿੱਚ ਹੋਣੇ ਆ ਐਨ ਕਹਿੰਦੇ ਵੀ ਗਹਿ ਗਚਵੇਂ ਮੁਕਾਬਲੇ ਹੋਣੇ ਆ ਅੱਜ ਇਸ ਖੇਡ ਦੇ ਮੈਦਾਨ ਦੇ ਵਿੱਚ ਉੱਧਰ ਸਾਡਾ ਵੀਰ ਸੁਖਵਿੰਦਰ ਸਿੰਘ ਬਿੱਲਾ ਅੰਪਾਇਰਿੰਗ ਦੀਆਂ ਆਪਣੀਆਂ ਜੋ ਅਫੀਸ਼ੀਅਲ ਦੀਆਂ ਡਿਊਟੀਆਂ ਨਿਭਾ ਰਿਹਾ ਇੱਕ ਸਾਈਡ ਸਾਡਾ ਹਰਜੀਤ ਵੀਰ ਹੈ ਲਓ ਹਰਜੀਤ ਵੀਰ ਦਾ ਇਸ਼ਾਰਾ ਕਿ ਜੋ ਪੁਆਇੰਟ ਹੈ ਉੱਪਰ ਨੇ ਜੋੜ ਲਿਆ ਆਪਣੀ ਟੀਮ ਦੇ ਹਿੱਸੇ ਦੇ ਵਾਸਤੇ ਮਾਲੜੀ ਦੀ ਟੀਮ ਦੇ ਵਾਸਤੇ ਇਸ ਗੱਭਰੂ ਨੇ ਪੁਆਇੰਟ ਜੋੜ ਲਿਆ ਅੱਜ ਦਾ ਜੋ ਕਬੱਡੀ ਕੱਪ ਹੈ ਐਨਆਰਆਈ ਵੀਰ ਸਮੂਹ ਨਕੋਦਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਉੱਧਰ ਸਾਡਾ ਸੁਖਵਿੰਦਰ ਸਿੰਘ ਬਿੰਦਾ ਵੀਰ ਸਾਰੇ ਵੀਰਾਂ ਦੇ ਨਾਮ ਅਨਾਊਂਸ ਕਰ ਰਿਹਾ ਜਿਨ੍ਹਾਂ ਦੇ ਵੱਡੇ ਯੋਗਦਾਨ ਹੈ ਜੋ ਗਰਾਊਂਡ ਵਿੱਚ ਜੋ ਖਿਡਾਰੀਆਂ ਦੇ ਆਪਾਂ ਨਾਮ ਅਨਾਊਂਸ ਕਰ ਰਹੇ ਹਾਂ ਉੱਧਰ ਬਿੰਦਾ ਵੀਰ ਜੀ ਹੈ ਵੈਲਕਮ ਆਖੇਗਾ ਮੰਚ ਤੋਂ ਆਪਾਂ ਬਿੰਦੇ ਵੀਰ ਜੀ ਖੇਡ ਮੈਦਾਨ ਵਿੱਚ ਇਹਨਾਂ ਖਿਡਾਰੀਆਂ ਦੀ ਗੱਲ ਕਰਾਂਗੇ ਲਓ ਇੱਧਰਲੀ ਸਾਈਡ ਮਾਲੜੀ ਸਾਹਿਬ ਦੀ ਟੀਮ ਦਾ ਮੇਰੇ ਵੀਰੋ ਸ਼ਾਂਟ ਮੈਂ ਜਾ ਐਂਡ ਕਹਿੰਦੇ ਵੀ ਪੂਰੀ ਲਾਚਕ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ ਜਿਸ ਗੱਭਰੂ ਨੇ ਜੋ ਪੁਆਇੰਟ ਜੋੜਿਆ ਸੁੱਖੀ ਬਰਾੜ ਜੀ 4 ਮਿੰਟ ਬਾਕੀ ਹੈ ਇਸ ਮੈਚ ਦੇ ਸੋ ਬੇਨਤੀ ਹੈ ਸੁੱਖੀ ਬਰਾੜ ਜੀ ਵੱਲੋਂ ਬਈ ਨਹੀਂ ਤਾਂ ਜੋ ਜੁਰਮਾਨਾ ਰੂਲ ਰੈਗੂਲੇਸ਼ਨ ਹੈ ਜੋ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਤੇ ਉਹ ਫਿਰ ਜੁਰਮਾਨਾ ਪੈਣਾ ਸੋ ਇਸ ਕਰਕੇ ਟੀਮਾਂ ਖੇਡ ਮੈਦਾਨ 'ਚ ਆ ਜਾਣ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਐਕਟਿਵ ਪ੍ਰਧਾਨ ਬਿੱਟੂ ਜਸਪਾਲ ਵਾਂਗਰ ਜੀ ਸਾਡੇ ਵੱਡੇ ਵੀਰ ਜੀ ਉਹ ਵੀ ਪੁੱਜੇ ਹੋਏ ਹੈ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਇੱਥੇ ਪੁੱਜਣ ਦੇ ਹਾਰਦਿਕ ਸਵਾਗਤ ਹੈ ਲਓ ਇੱਧਰਲੀ ਸਾਈਡ ਜੋ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲ ਰਿਹਾ ਹੈ ਐਨ ਕਹਿੰਦੇ ਵੀ ਵੇਟ 70 ਕਿਲੋ ਦਾ ਮੈਚ ਹੈ ਅਗਲੀਆਂ ਦੋਨੋਂ ਟੀਮਾਂ ਨੂੰ ਬੇਨਤੀ ਹੈ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ ਕਿ ਕੌਮਾਂ ਦਾ ਸਿਰ ਉੱਚਾ ਕਰਦੇ ਪੌਣ ਸ਼ਹਾਦਤ ਜੋ ਅਣਖ ਨੂੰ ਸੱਦਾ ਦੇਂਦੀ ਕਰਦੀ ਕੌਮ ਬਗਾਲਤ ਜੋ ਰਣ ਭੂਮੀ ਵਿੱਚ ਪੈਂਦੇ ਨੇ ਮੁੱਲ ਸਦਾ ਦਲੇਰਾਂ ਦੇ ਬਈ ਮੇਲੇ ਲੱਗਦੇ ਸਦਾ ਸੂਰਮੇ ਬੱਬਰ ਸ਼ੇਰਾਂ ਦੇ
ਮੇਲੇ ਲੱਗਦੇ ਸਦਾ ਸੂਰਮੇ ਬੱਬਰ ਸ਼ੇਰਾਂ ਦੇ। ਅੱਜ ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਮਾਂ ਖੇਡ ਕਬੱਡੀ ਨਾਲ ਮਹਿਕਿਆ ਪਿਆ ਹੈ। ਹਰ ਪਿੰਡ ਵਿੱਚ ਮਾਂ ਖੇਡ ਮੇਲੇ ਹੁੰਦੇ ਆ, ਕਿਤੇ ਕਬੱਡੀ ਕੱਪ ਹੁੰਦੇ ਆ, ਕਿਤੇ ਗੁਰੂਆਂ ਦੇ ਨਾਂ ਤੇ ਕਲੱਬ ਬਣੀ ਹੋਈ ਹੈ, ਕਿਤੇ ਸ਼ਹੀਦਾਂ ਦੇ ਨਾਂ ਤੇ, ਕਿਤੇ ਆਜ਼ਾਦੀ ਦੇ ਘੁਲਾਟੀਆਂ ਦੇ ਨਾਂ ਤੇ ਇਹ ਕਬੱਡੀ ਕੱਪ ਕਰਵਾਏ ਜਾਂਦੇ ਆ। ਮੇਰੇ ਵੀਰੋ, ਅੱਜ ਹਰ ਇੱਕ ਪਿੰਡ ਪਿੰਡ ਵਿੱਚ ਕਲੱਬਾਂ ਬਣੀਆਂ ਹੋਈਆਂ, ਅੱਜ ਚੱਪਾ ਚੱਪਾ ਮਹਿਕਿਆ ਪਿਆ ਹੈ ਪੰਜਾਬ ਦੀ ਮਾਂ ਖੇਡ ਕਬੱਡੀ ਦਾ। ਮੇਰੇ ਵੀਰੋ, ਕਿ ਊਤਮ ਸਿੰਘ ਕਸਮਾਂ ਖਾਵੇ ਵੈਰੀ ਨੂੰ ਮਾਰੂੰਗਾ, ਮੈਂ ਗੋਰਿਆਂ ਦੇ ਚੁੱਲੇ ਚੁੱਕੇ ਲੰਡਨ ਵਿੱਚ ਮਾਰੂੰਗਾ, ਸਾਡੇ ਨਾਲ ਲਾਇਆ ਮੱਥਾ ਮਹਿੰਗੇ ਮੁੱਲ ਪੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ। ਊਧਮ ਸਿੰਘ ਦੀ ਧਰਤੀ ਹੈ, ਭਗਤ ਸਿੰਘ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਆਜ਼ਾਦੀ ਦੇ ਘੁਲਾਟੀਆਂ ਦੀ ਧਰਤੀ ਹੈ। ਮੇਰੇ ਵੀਰੋ, ਮੇਰੇ ਸੋਹਣੇ ਦੇਸ਼ ਪੰਜਾਬ ਦੀ ਧਰਤੀ। ਲਓ ਇੱਧਰ ਸੁਖਵਿੰਦਰ ਸਿੰਘ ਬਿੱਲੇ ਵੀਰ ਦਾ ਇਸ਼ਾਰਾ ਕਿ ਜੋ ਅੰਕ ਹੈ, ਇਹ ਜੋ ਪੁਆਇੰਟ ਹੈ, ਇਸ ਗੱਭਰੂ ਮਹਿੜੂ ਵਾਲੇ ਨੇ ਜੋੜ ਲਿਆ ਆਪਣੀ ਟੀਮ ਦੇ ਵਾਸਤੇ। ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਣਾ, ਰੰਗ ਬਿਰੰਗੀਆਂ ਦਸਤਾਰਾਂ ਸਜਾ ਕੇ ਮੰਚ ਤੇ ਵਿਰਾਜਮਾਨ ਸਾਰੀਆਂ ਸ਼ਖਸੀਅਤਾਂ, ਮਾਣਯੋਗ ਸਤਿਕਾਰਯੋਗ ਸਾਰੇ ਵੀਰਾਂ ਦਾ ਧੰਨਵਾਦ ਹੈ ਕਿ ਸਾਡੀ ਆਨ ਵੀ ਹੈ, ਸਾਡੀ ਸ਼ਾਨ ਵੀ ਹੈ, ਇੱਜ਼ਤ ਆਬਰੂ ਦੀ ਪਹਿਰੇਦਾਰ ਪਗੜੀ, ਇਹ ਪਗੜੀ ਹੁੰਦੀ ਨਿਸ਼ਾਨ ਬਹਾਦਰੀ ਦਾ, ਸੂਰ ਵੀਰਾਂ ਦੇ ਲਈ ਵੰਗਾਰ ਪਗੜੀ, ਬੇ ਸੂਰ ਵੀਰਾਂ ਦੇ ਲਈ ਵੰਗਾਰ ਪਗੜੀ। ਲਓ ਇਹਦੇ ਸਾਈਡ ਜੋ ਪੁਆਇੰਟ ਹੈ, ਇਹ ਜੋ ਅੰਕ ਹੈ, ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਲਿਆ, ਇੱਕੋ ਅੰਕ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਵਾਸਤੇ। ਉਧਰ ਕਬੱਡੀ ਦੇ ਬਾਬਾ ਬੋੜ ਮਹਿੰਦਰ ਸਿੰਘ ਜੀ ਮੌੜ, ਉਹ ਵੀ ਸਾਡੇ ਦਰਮਿਆਨ ਪੁੱਜ ਗਏ ਆ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਜੀ ਆਇਆਂ ਨੂੰ ਮਹਿੰਦਰ ਸਿੰਘ ਜੀ ਮੌੜ, ਕਬੱਡੀ ਦੇ ਬਾਬਾ ਬੋੜ, ਉਹ ਵੀ ਇਸ ਵੇਲੇ ਸਾਡੇ ਦਰਮਿਆਨ ਪੁੱਜ ਚੁੱਕੇ ਆ। ਸੋ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਇੱਥੇ ਪੁੱਜਣ ਤੇ, ਹਾਰਦਿਕ ਸਵਾਗਤ ਹੈ। ਚਲੋ ਨੌਜਵਾਨ, ਪਾਓ ਸੋਹਣਿਆ ਕਬੱਡੀ। ਲਓ ਜਿਹੜਾ ਇਸ ਜਵਾਨ ਨੂੰ ਡੱਕੇਗਾ, ਕਹਿੰਦੇ ਵੀ ਸਵਾਦ ਆ ਜਾਏਗਾ ਜੇ ਨੌਜਵਾਨ ਇਸ ਗੱਭਰੂ ਨੂੰ ਔਰਲੀ ਸਾਈਡ ਮਾ ਵੇਖਦਾ ਵੇ। ਨੌਜਵਾਨ ਐਨ ਤਿਆਰ ਬੁਰ ਤਿਆਰ ਖੜਾ। ਲਓ ਵੇਖਾਂਗੇ ਵੀ ਕਿਹੜਾ ਖਿਡਾਰੀ ਅੱਗੇ ਵੱਧ ਕੇ ਲਾ ਕੇ ਜੱਫਾ, ਇਹ ਜੋ ਪੁਆਇੰਟ ਹੈ, ਇਹ ਜੋ ਅੰਕ ਹੈ, ਆਪਣੀ ਟੀਮ ਦੇ ਹਿੱਸੇ ਜੋੜੇਗਾ। ਲਓ ਇਹਦੇ ਲਈ ਸਾਈਡ ਆ, ਐਨ ਨੌਜਵਾਨ ਨੇ ਡੱਕਣ ਦਾ ਪ੍ਰਯਾਸ ਕੀਤਾ। ਲਓ ਉਧਰ 30 ਸੈਕਿੰਡ ਦਾ ਹੂਟਰ ਵੱਜ ਗਿਆ ਕਿ ਜੋ ਪੁਆਇੰਟ ਆ, ਮਾਲਡੀ ਸਾਹਿਬ ਦੀ ਟੀਮ ਦੇ ਹਿੱਸੇ ਜੁੜ ਗਿਆ। ਇਸ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਜੋ ਪੁਆਇੰਟ ਹੈ, ਇਹ ਜੋ ਅੰਕ ਹੈ, ਜੋੜ ਦਿੱਤਾ। ਸਾਊਂਡ ਆਪਰੇਟਰ ਥੋੜੀ ਜਿਹੀ ਵੋਲਿਊਮ ਦੀ ਯੂਨਿਟਾਂ ਦੀ, ਹੋਰ ਯੂਨਿਟਾਂ ਦੀ ਹੈ। ਲਓ ਇੱਧਰਲੀ ਸਾਈਡ ਮਾ ਵੇਖਦਾ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਦੀ ਟੀਮ ਆ, ਸਾਡਾ ਹੈਪੀ ਵੀਰ ਲਿੱਤਰਾਂ ਵਾਲਾ ਆਪਣੀ ਟੀਮ ਨੂੰ ਲੈ ਕੇ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ। ਇਹ ਹੈਪੀ ਵੀਰ ਦੀ ਟੀਮ ਹੈ। ਬੇਨਤੀ ਹੈ ਬਾਬੂ ਔਲਖ ਨੂੰ, ਉਹ ਵੀ ਜਲਦੀ ਆਪਣੀ ਟੀਮ ਨੂੰ ਲੈ ਕੇ, ਦੋ ਦੋ ਕਬੱਡੀਆਂ, ਠੀਕ ਹੈ ਜੀ, ਦੋ ਦੋ ਕਬੱਡੀਆਂ ਬਾਕੀ ਰਹਿ ਗਈਆਂ। ਬੇਨਤੀ ਹੈ ਬਾਬੂ ਔਲਖ ਨੂੰ ਵੀ ਆਪਣੀ ਟੀਮ ਨੂੰ ਜਲਦੀ, ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਨੂੰ, ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਨਕੋਦਰ ਦੀ ਟੀਮ ਖੇਡ ਮੈਦਾਨ ਦੇ ਵਿੱਚ ਆ ਚੁੱਕੀ ਹੈ, ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਵੀ ਖੇਡ ਮੈਦਾਨ ਦੇ ਵਿੱਚ ਆ ਜਾਵੇ। ਕਬੱਡੀ ਦੇ ਬਾਬਾ ਬੋੜ ਸਰਦਾਰ ਮਹਿੰਦਰ ਸਿੰਘ ਜੀ ਮੌੜ ਸਾਹਿਬ ਸਾਡੇ ਦਰਮਿਆਨ ਪੁੱਜ ਗਏ ਹੈ, ਜਿਨ੍ਹਾਂ ਦੀ ਵੱਡੀ ਦੇਣ ਹੈ ਮਾਂ ਖੇਡ ਕਬੱਡੀ ਨੂੰ, ਬਹੁਤ ਵੱਡੀ ਦੇਣ ਹੈ। ਸਰਦਾਰ ਮਹਿੰਦਰ ਸਿੰਘ ਜੀ ਮੌੜ ਸਾਹਿਬ ਕਾਲੇ ਸੰਘਿਆਂ ਵਾਲੇ, ਕਹਿੰਦੇ ਵੀ ਕਾਲੇ ਸੰਘੇ ਵੀ ਕਬੱਡੀ ਦੀ ਨਰਸਰੀ ਹੈ ਮਹਿੰਦਰ ਮੌੜ ਵਰਗੇ। ਹੁਣ ਜੇ ਗੱਲ ਕਰੀਏ ਕਬੱਡੀ ਦੇ ਖਿਡਾਰੀਆਂ ਦੀ, ਜੀਤੇ ਮੌੜ ਵਰਗੇ, ਫਿਰ ਤੋਚੀ ਵਰਗੇ, ਤਾਜੇ ਵਰਗੇ, ਹੁਣ ਕਹਿੰਦੇ ਵੀ ਕਬੱਡੀ ਦੇ ਵਾਰਸ ਹੈ ਮਹਿੰਦਰ ਮੌੜ ਦੀ, ਕਬੱਡੀ ਦੇ ਵਾਰਸ ਹੈ ਕਾਲੇ ਸੰਘਿਆਂ ਦੇ, ਕੁੱਦੇ ਵਰਗੇ, ਤਾਜੇ ਵਰਗੇ, ਬੱਲੀ ਵਰਗੇ, ਮੱਲ ਵਰਗੇ, ਉੱਡਣੇ ਵਰਗੇ, ਇਹ ਮਹਿੰਦਰ ਮੌੜ ਦੀ ਕਬੱਡੀ ਦੇ ਵਾਰਸ ਹੈ। ਮੇਰੇ ਵੀਰੋ, ਕਬੱਡੀ ਦੇ ਬਾਬਾ ਬੋੜ ਸਰਦਾਰ ਮਹਿੰਦਰ ਸਿੰਘ ਜੀ ਮੌੜ ਸਾਹਿਬ ਕਾਲੇ ਸੰਘਿਆਂ ਵਾਲੇ ਪੁੱਜੇ ਹੋਏ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਉਧਰਲੀ ਸਾਈਡ ਬਾਬੂ ਔਲਖ ਵੀ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਲੈ ਕੇ ਪੁੱਜ ਗਿਆ। ਲਓ ਤਕੜਾ ਮੁਕਾਬਲਾ ਹੋਣਾ, ਜੋ ਮੁਕਾਬਲਾ ਇਸ ਮੈਚ ਤੋਂ ਬਾਅਦ ਜੋ ਅਗਲਾ ਮੁਕਾਬਲਾ ਖੇਡਿਆ ਜਾਣਾ,
ਖੇਡ ਮੈਦਾਨ ਦੇ ਵਿੱਚ ਤਕੜਾ ਮੁਕਾਬਲਾ ਹੋਣਾ ਹੈ। ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀਆਂ, ਲਗਭਗ ਹਰਜੀਤ ਵੀਰ ਜੀ ਲਾਸਟ ਪਲਾਂ ਦੇ ਵਿੱਚ ਇਹ ਮੈਚ ਹੈ। ਸੋ ਅਗਲਾ ਜੋ ਮੈਚ ਬਹੁਤ ਤਕੜਾ ਮੁਕਾਬਲਾ ਹੋਣਾ ਹੈ। ਆ ਜੋ ਮੈਚ ਚੱਲ ਰਿਹਾ ਸੀ ਇਹਦੇ ਵਿੱਚ ਮਾਲੜੀ ਦੀ ਟੀਮ ਜੇਤੂ ਰਹੀ ਹੈ। ਸੋ ਮਹਿੜੂ ਦੇ ਟੀਮ ਦੇ ਨਾਲ ਜੋ ਮੈਚ ਚੱਲ ਰਿਹਾ ਸੀ ਇਹਦੇ ਵਿੱਚ ਇਹ ਜੋ ਮੈਚ ਹੈ ਮਾਲੜੀ ਦੀ ਟੀਮ ਨੇ ਮੇਰੇ ਵੀਰੋ ਜਿੱਤ ਲਿਆ।